ਜਿਹੜੇ ਮਲਾਹ ਹੁੰਦੇ ਨਾ ਉਹ ਬੇੜੀ ਨਾ ਦੇਣ ਅੱਖਾਂ ਪਟਾ ਕੇ ਕਹਿੰਦੇ ਸਾਲਿਓ ਸਾਰੀ ਉਮਰ ਤੁਸੀਂ ਸਾਡੀਆਂ ਰੋਟੀਆਂ ਖਾਧੀਆਂ ਆ ਤੇ ਹੁਣ ਏਦਾਂ ਕਰਨ ਦੇ ਤੁਸੀਂ ਯਾਦ ਰੱਖੇ ਜੁੱਤੀਆਂ ਮਾਰਾਂਗੇ ਇੱਕ ਬੇੜੀ ਚੰਗੇ ਪਹਿਲੇ ਦਰਿਆਵਾਂ 'ਚ ਬੜੀ ਬੜੀ ਲੰਮੀਆਂ ਬੇੜੀਆਂ ਹੁੰਦੀਆਂ ਖੁੱਲੀਆਂ ਜਿਹਦੇ ਬੰਦੇ 40-50-60 ਬਹਿ ਜਾਣ ਲੈ ਕੇ ਆਈ ਜ਼ਬਰਦਸਤੀ ਚਲੋ ਬਾਈ ਉਹ ਆ ਗਏ ਬਾਈ ਪਿੰਡ ਦੇ ਸਾਰੇ ਜਿਹੜੇ ਹਿੰਦੂ ਸੀ ਪਿੰਡਾਂ ਪਹਿਲੇ ਸਾਨੂੰ ਚਾਹੇ ਮਾਰ ਦਿਓ ਰੌਲਾ ਬੜਾ ਪਿਆ ਸੀ ਉਦੋਂ ਮਾਰ ਦਿਓ ਤੇ ਚਾਹੇ ਸਾਨੂੰ ਪਹਿਲੇ ਕੱਢੋ ਕੱਢੋ ਪਾਰਕ ਲਗਾਓ ਫਿਰ ਆਰਡਰ ਦਿੱਤਾ ਨਾ ਬਾਈ ਤੁਸੀਂ ਪਹਿਲੇ ਇਹਨਾਂ ਨੂੰ ਕੱਢੋ ਇੱਕ ਦਿਨ ਬਾਈ ਤੁਹਾਡੇ ਵਾਸਤੇ ਤੇ ਚੇਬੇ ਵੀ ਪਤਾ ਕੀ ਕਰਦੇ ਹੁੰਦੇ ਜੇ ਕੁੜੀ ਹੁੰਦੀ ਤਾਂ ਉਹਨੂੰ ਜੰਮਦੀ ਨੂੰ ਦੱਬ ਦਿੰਦੇ ਸੀ ਚਿਬ ਹਾਂ ਅੱਛਾ ਜੀ ਤੇ ਅਸੀਂ ਜੁਆਈ ਘਰ ਨਹੀਂ ਪਾਟਦਾ ਤੇ ਫਿਰ ਜਦੋਂ 5-6 ਦਿਨਾਂ ਬਾਅਦ ਟੁੱਟਣਾ ਗੱਤ ਤੇ ਜੇ ਜਿੰਦੀ ਨਿਕਲੀ ਰੱਖ ਲੈਣੀ ਜੇ ਮਰ ਗਏ ਤਾਂ ਮਰ ਗਏ ਲੱਗਦੀ ਚਾਚੀ ਸੀ ਚਾਚੇ ਸਾਡੇ ਦੀ ਇਹਨਾਂ ਦੀ ਮਾਂ ਕਹਿੰਦੇ ਚਾਚੀ ਤੇਰੇ ਦੇ ਨਿੱਕੇ ਨਿੱਕੇ ਕੋਕੜਾ ਆ ਇੱਕ ਵੀ ਨਹੀਂ ਜਾਣਾ ਹੈ ਇੱਥੇ ਰਹਿ ਜਾਣੇ ਸਾਰੇ ਮਗਰ ਨਾ ਪੁੱਛਤਾ ਕੀ ਗੱਲ ਹੈ ਤੇ ਇੱਧਰ ਦਾ ਗੱਲ ਉੱਧਰ ਰੌਲਾ ਬੜਾ ਪਿਆ ਇੱਥੇ ਅਸੀਂ ਰਹਿ ਨਹੀਂ ਸਕਦੇ ਹੈ ਉੱਧਰ ਤਾਂ ਵੱਢੀ ਜਾਂਦੇ ਆ ਕੱਟੀ ਜਾਂਦੇ ਆ ਜਦੋਂ ਅਸੀਂ ਪਾਰ ਟੱਪੇ ਅੱਗੇ ਫਿਰ ਨਾ ਬੰਦੇ ਬਿਠਾਏ ਮੁਸਲਮਾਨ ਕੋਲ 18-20 ਦਰਿਆ ਦੇ ਕੰਢੇ ਉਹਨਾਂ ਕਹਿੰਦੇ ਪਾਣੀ ਪੀਓ ਉਹਨਾਂ ਜਦੋਂ ਐ ਕਰਨਾ ਨਾ ਐ ਧੌਣ ਲੰਮੀ ਹੋਣੀ ਮਾਰਨੀ ਕਿਰਪਾਨ ਮਾਰਨਾ ਠੁੱਡ ਚੱਲ ਵਿੱਚ ਨਦੀ ਦੇ ਫਿਰ ਪੈਸੇ ਲੋਕਾਂ ਨੇ ਪਹਿਲੇ ਤੇ ਪੈਸੇ ਪੂਸੇ ਖਾਧੇ ਤੇ ਪੈਸੇ ਮੁੱਕ ਜਾਣੇ ਕਿਹੜੇ ਲੋਕਾਂ ਨੂੰ ਪਹਿਲੇ ਪੈਸੇ ਕਿੰਨੇ ਹੁੰਦੇ ਸੀ ਫਿਰ ਲੋਕਾਂ ਨੇ ਬੁੱਢੀਆਂ ਦੇ ਗਹਿਣੇ ਗੁਣੇ ਵੇਚ ਉਹ ਕਰ ਉਹ ਵੀ ਮੁੱਕ ਗਿਆ ਕੰਮ ਪਿੰਡ ਚੇਤੇ ਆਉਂਦਾ ਪਿੰਡ ਤਾਂ ਚੇਤੇ ਆਉਂਦਾ ਜੀ ਆਉਂਦਾ ਕਿਉਂ ਨੀ ਪਿੰਡ ਆਈ ਘਰ ਘਰ ਘੁੰਮਦੇ ਰਹੇ ਆ ਖੇਡਦੇ ਰਹੇ ਆ ਘਰ ਘਰ ਖੇਡਣਾ ਉਧਰ ਟੱਪਣਾ ਨੱਚਣਾ ਨਮਸਕਾਰ ਜੀ ਨਮਸਕਾਰ ਜੀ ਨਮਸਕਾਰ ਜੀ ਕੀ ਹਾਲ ਚਾਲ ਜੀ ਠੀਕ ਹੈ ਜੀ ਠੀਕ ਠਾਕ ਹੋ ਬਿਲਕੁਲ ਵਧੀਆ ਜੀ ਸਭ ਤੋਂ ਪਹਿਲਾਂ ਦੱਸੋ ਤੁਹਾਡਾ ਨਾਂ ਕੀ ਹੈ ਜੀ ਮੇਰਾ ਨਾਂ ਜਗਤ ਸਿੰਘ ਜੀ ਜਗਤ ਸਿੰਘ ਤੁਹਾਡੇ ਪਿਤਾ ਜੀ ਦਾ ਮੇਜਰ ਸਿੰਘ ਕਿਹੜੇ ਪਿੰਡ ਉੱਠ ਕੇ ਆਏ ਹੋ ਪਾਕਿਸਤਾਨ ਜਿੰਦੇ ਤੋਂ ਆਏ ਉੱਠ ਕੇ ਜੀ ਜਿੰਦਾ ਕਿੱਥੇ ਕੁ ਪੈਂਦਾ ਸੀ ਇਹ ਪੈਂਦਾ ਜੀ ਹੈਡ ਮਰਾਲਾ ਨਹਿਰ ਨਿਕਲੀ ਸੀ ਹਾਂਜੀ ਉੱਥੇ ਬਹੁਤ ਵੱਡਾ ਪੁਲ ਬਣਿਆ ਸੀ ਅੱਛਾ ਤੇ ਉਹ ਸਾਡੀਆਂ ਜ਼ਮੀਨਾਂ ਵਿੱਚ ਆ ਗਈਆਂ ਅੰਗਰੇਜ਼ ਤੇ ਕਹਿੰਦੇ ਵੀ ਤੁਸੀਂ ਮੁਰੱਬੇ ਲੈ ਲਓ ਬਾਹਰ 'ਚ ਬੰਦੇ ਸਾਡੇ ਉੱਠੇ ਹੀ ਨਹੀਂ ਹੈ ਅੱਛਾ ਜਿਹਨਾਂ ਲੈ ਲਏ ਉਹ ਠੀਕ ਰਹਿ ਗਏ ਜਿਹਨਾਂ ਨਹੀਂ ਲਏ ਤੇ ਇੱਧਰ ਵੇਖਣਾ ਕੈਮਰਾ ਠੀਕ ਹੈ ਤੇ ਇਹਦੇ ਆਲੇ ਦੁਆਲੇ ਕਿਹੜੇ ਕਿਹੜੇ ਪਿੰਡ ਸਨ ਪਿੰਡ ਜੀ ਇੱਕ ਪਿੰਡੀ ਸੀ ਗੜੀ ਗੁੰਦਲ ਕਟੇੜਾ ਤੇ ਮਜਵਾਲ ਢੱਲੇ ਵਾਲੀ ਤੇ ਮਹਾਰਾਜਾ ਡੱਪਾ ਉਹਦਾ ਨਾਂ ਸੀ ਮੁਦੱਬਰਪੁਰ ਸਗਰੀਪੁਰ ਉੱਥੇ ਸਕੂਲ ਵੀ ਉੱਥੇ ਆ ਜਾਂਦੇ ਹੁੰਦੇ ਸੀ ਛੋਟੇ ਛੋਟੇ ਪੜ੍ਹਨ ਜਾਂਦੇ ਹੁੰਦੇ ਸੀ ਹਾਂਜੀ ਉੱਥੇ ਡਾਕਖਾਨਾ ਵੀ ਆਇਆ ਸੀ ਇੱਧਰ ਹੀ ਦੇਖਣਾ ਮੇਰੇ ਵੱਲ ਅੱਛਾ ਤੇ ਡਾਕਖਾਨਾ ਤੁਹਾਡੇ ਪਿੰਡ ਸੀ ਉੱਥੇ ਸਗਰੀਪੁਰੀ ਪਿੰਡ ਜਿਹੜਾ ਸੀ ਨਾ ਜਿਹੜੀ ਹੈਡ ਤੋਂ ਨਹਿਰ ਨਿਕਲੀ ਬਹੁਤ ਵੱਡੀ ਇੱਥੋਂ ਲੈ ਕੇ ਜਿੱਦਾਂ ਪਿੰਡ ਏਡੀ ਚੌੜੀ ਸੀ ਨਹਿਰ ਇਹ ਸਾਰੇ ਰਾਜਪੂਤਾਂ ਦੇ ਪਿੰਡ ਸਨ ਹਾਂ ਰਾਜਪੂਤਾਂ ਦੇ ਸਾਰੇ ਮਨਾਸ ਹੀ ਸਨ ਸਾਰੇ ਮਨਾਸ ਹੀ ਤੁਸੀਂ ਮਨਾਸ ਹੀ ਹੋ ਮਨਾਸ ਹੀ ਹੈ ਸਾਰਾ ਉਹ ਪਾਣੀ ਮਨਾਸਾਂ ਦੇ ਸੀ ਠੀਕ ਹੈ ਤੇ ਇਸ ਪਿੰਡ ਨੂੰ ਤਹਿਸੀਲ ਕਿਹੜੀ ਪੈਂਦੀ ਸੀ ਫਿਰ ਸਾਡੇ ਨੂੰ ਸਾਡਾ ਜ਼ਿਲ੍ਹਾ ਵੀ ਸਿਆਲਕੋਟ ਤਹਿਸੀਲ ਵੀ ਸਿਆਲਕੋਟ ਹਾਂ ਕਿੰਨੀ ਦੂਰ ਸੀ ਸਿਆਲਕੋਟ ਤੋਂ ਪਿੰਡ ਤੁਹਾਡੇ ਹੋਣਾ 7-8 ਮੀਲ ਦਾ ਹੋਊਗਾ ਜੀ ਸਿਆਲਕੋਟ ਨੇੜੇ ਸੀ ਹਾਂ ਨੇੜੇ ਸੀ ਜਿੰਨਾ ਇੱਥੋਂ ਦੱਸੂਗਾ
ਦੂਸਰੇ ਨੇ ਥੋੜਾ ਹਟਮਾ ਹੋਊਗਾ ਇੰਨਾ ਹੀ ਠੀਕ ਹੈ ਪਹਿਲੇ ਮੀਲ ਹੀ ਹੁੰਦੇ ਸੀ ਕਿਲੋਮੀਟਰ ਹੋਣ ਹੋਏ ਨਾ ਹਾਂ ਠੀਕ 6-7 ਮੀਲ ਹੋਏਗਾ ਹਾਂ ਠੀਕ ਹੈ ਤੇ ਉਮਰ ਕਿੰਨੀ ਸੀ ਤੁਹਾਡੀ ਜਦੋਂ ਪਾਕਿਸਤਾਨ ਬਣਿਆ ਮੇਰਾ 34 ਦਾ ਜਨਮ ਹੈ ਜੀ ਅੱਛਾ ਤੇ ਹਿਸਾਬ ਲਾ ਲਓ ਕਿੰਨੇ 34 ਹਾਂ 13 ਸਾਲ ਦੇ ਹਾਂ ਬਸ ਇੰਨੇ ਠੀਕ ਸੰਭਾਲ ਆ ਪੂਰੀ ਹੋਣ ਦੀ ਪੂਰੀ ਸੰਭਾਲ ਆ ਉਸ ਪਿੰਡ ਦੀ ਵਾਹ ਜੀ ਜਦੋਂ ਅਸੀਂ ਸਾਡਾ ਚਾਚਾ ਜਿਹੜਾ ਹੈ ਨਾ ਸਾਡੇ ਪਿਤਾ ਜੀ ਦੋ ਭਰਾ ਸੀ ਹਾਂਜੀ ਕਾਲਾ ਮੰਡੀ ਪੈਂਦੀ ਸੀ ਉੱਥੇ ਸਾਡਾ ਟਾਲ ਸੀ ਪੱਠਿਆਂ ਦਾ ਅੱਛਾ ਜੀ ਰੇੜਾ ਗੱਡਾ ਰੱਖਿਆ ਸੀ ਬਾਹਰ ਗਾਚਾ ਲੈ ਲੈਣਾ ਮੁੱਲ ਵੱਢ ਕੇ ਗੱਡੇ ਦੇ ਲੱਦਣਾ ਉੱਤੇ ਆਉਣਾ ਟੋਕਾ ਲੱਗਾ ਸੀ ਕੁਤਰ ਕੇ ਲੋਕਾਂ ਨੂੰ ਲੈ ਲੁਕ ਜਾਣਾ ਚੰਗਾ ਕੰਮ ਸੀ ਉੱਥੇ ਰੌਲਾ ਪਹਿਲੇ ਪਿਆ ਸੀ ਸਭ ਤੋਂ ਪਹਿਲੇ ਅੱਛਾ ਚਾਚਾ ਸਾਡਾ ਆਇਆ ਤਾਂ ਜਦੋਂ ਸਿਆਲਕੋਟ ਆਇਆ ਮੁਸਲਮਾਨ ਵੀ ਸਾਡੇ ਪਿੰਡ ਦੇ ਉੱਤੇ ਹੈਗੇ ਸੀ ਤੇ ਲੋਕੀ ਉਦੋਂ ਖੈਰ ਕਰਦੇ ਸੀ ਉਹਨੇ ਕਿਹਾ ਤੇ ਚੰਗਾ ਬੰਦਾ ਸੀ ਕਹਿੰਦਾ ਵੀ ਜੇ ਤੇ ਮੁੰਡੇ ਨੂੰ ਕਿਸੇ ਨੇ ਹੱਥ ਲਾਇਆ ਵੱਢ ਦੇਣਾ ਤੇ ਉਹਨੂੰ ਯਾਦ ਰੱਖ ਲਓ ਮੁੰਡੇ ਨੂੰ ਕੁਛ ਨੀ ਕਹਿਣਾ ਆਪਣਾ ਮੁੰਡਾ ਚਾਚਾ ਚਾਚੇ ਨੂੰ ਹਾਂ ਕੁਛ ਨੀ ਟਾਲ ਤੇ ਹਾਂ ਮੈਂ ਟਾਲ ਤੇ ਨੀ ਉਦੋਂ ਸਿਆਲਕੋਟ ਆ ਗਿਆ ਉੱਥੋਂ ਛੱਡ ਕੇ ਆ ਗਿਆ ਸੀ ਉਧਰ ਤੇ ਬਹੁਤ ਗਦਰ ਪੈ ਗਿਆ ਸੀ ਪਿੰਡ ਛੱਡ ਆਏ ਉਦੋਂ ਫਿਰ ਪਿੰਡ ਆਏ ਨਾ ਅੱਛਾ ਚਲੋ ਮੈਂ ਉਹ ਬਾਅਦ ਚ ਪੁੱਛਣਾ ਤੁਹਾਨੂੰ ਰੌਲਿਆਂ ਦੇ ਬਾਰੇ ਬਾਅਦ ਪੁੱਛਾਂਗਾ ਪਹਿਲਾਂ ਮੈਂ ਪਿੰਡ ਬਾਰੇ ਪੁੱਛਣਾ ਤੁਹਾਡੇ ਪਿੰਡ ਦਾ ਲੰਬੜਦਾਰ ਵੀ ਰਾਜਪੂਤ ਸੀ ਰਾਜਪੂਤ ਸਾਡਾ ਬਾਬਾ ਹੀ ਲੱਗਦਾ ਸੀ ਅੱਛਾ ਬਾਬਾ ਲੰਬੜਦਾਰ ਸੀ ਕੀ ਨਾਂ ਸੀ ਉਹਦਾ ਨਾ ਯਾਰ ਮੇਰਾ ਦਿਮਾਗ ਨਹੀਂ ਕੰਮ ਕਰਦਾ ਨਾ ਅੱਛਾ ਵਕੀਲ ਸਿੰਘ ਤੂੰ ਰੱਖ ਲੈ ਨਾ ਯਾਰ ਵਕੀਲ ਸਿੰਘ ਦਾ ਨਾਂ ਸੀ ਉਹਨਾਂ ਦਾ ਬੁੱਢੇ ਦਾ ਹੁਣ ਮੈਨੂੰ ਖਿਆਲ ਨਹੀਂ ਹੈ ਚਾਚਾ ਦਾਦਾ ਸੀ ਹਾਂ ਤੇ ਤੁਹਾਡੇ ਦਾਦੇ ਦਾ ਕੀ ਨਾਂ ਸੀ ਦੰਮੂ ਰਾਮ ਦੰਮੂ ਰਾਮ ਹਾਂ ਦੰਮੂ ਰਾਮ ਅੱਛਾ ਅੱਛਾ ਤੇ ਤੁਹਾਡੇ ਬਾਪੂ ਕਿੰਨੇ ਭਾਈ ਸਨ ਚਾਚੇ ਦਾ ਕਿੰਨੇ ਸਨ ਸਾਡੇ ਦੋਵੇਂ ਚਾਚਾ ਦੇ ਪਿਤਾ ਸਾਡਾ ਹੀ ਦੋਵੇਂ ਭਰਾ ਸੀ ਵੈਸੇ ਹੋਰ ਸਾਡੇ ਬਹੁਤ ਆ ਹੁਣ ਰਾਮ ਸਿੰਘ ਛੱਜੂ ਰਾਮ ਇਹ ਸਾਡਾ ਸਕਾ ਹੀ ਹੈ ਹੋਰ ਜਿੰਨੇ ਸਾਡੇ 24-25 ਘਰ ਹੈ ਤੇ ਜਿਹੜੇ ਇੱਕੋ ਹੀ ਲਾਣੇ ਦੇ ਆ ਅੱਛਾ ਜੀ ਬਾਕੀ ਜਿਹੜੇ ਦੂਏ ਲਾਣੇ ਦੇ ਤਿੰਨ ਬੁੱਢਿਆਂ ਦੀ ਤਿੰਨ ਦੀ ਲਾਲ ਵੱਖੋ ਵੱਖ ਹੈ ਭਾਈ ਅੱਛਾ ਅੱਛਾ ਹਾਂ ਏਦਾਂ ਆ ਨਾਂ ਕੀ ਸੀ ਉਹਨਾਂ ਦੇ ਨਾਂ ਦਾ ਬੁੱਢਾ ਸਾਡਾ ਕੋਈ ਪਹਿਲੇ ਦੱਸਦੇ ਆ ਵੀ ਬਾਬਾ ਮੇਰੂ ਹੁੰਦਾ ਸੀ ਉਹਦੀ ਲਾਲ ਹੈ ਉਹਦੀ ਲਾਲ ਬਾਕੀ ਸੱਕੇ ਨੀ ਤੁਹਾਡੇ ਚਾਚੇ ਤਾਏ ਸੱਕੇ ਤਾਂ ਚਾਏ ਤਾਂ ਚਾਚੇ ਦੇ ਇੱਦਾਂ ਹੀ ਹਨ ਵੀ ਸਾਰੇ ਟੱਬਰ 'ਚ ਤਾਂ ਹੈ ਹੀ ਹੈ ਕੋਈ ਅੱਜ ਕੋਈ ਕੱਲ੍ਹ ਵੱਖੋ ਵੱਖ ਤਾਂ ਹੁੰਦੇ ਹੀ ਆ ਭਰਾ ਤੁਹਾਡਾ ਘਰ ਜਿਹੜਾ ਸੀ ਪਿੰਡ ਵਿੱਚ ਪੱਕਾ ਸੀ ਨਹੀਂ ਕੱਚੇ ਘਰ ਸੀ ਸਾਰਾ ਪਿੰਡ ਕੱਚਾ ਸੀ ਕਿ ਪੱਕੇ ਵੀ ਆ ਨਹੀਂ ਕੱਚਾ ਹੀ ਸਾਰਾ ਪਿੰਡ ਸੀ ਕੱਚਾ ਹੀ ਕਿਸੇ ਦਾ ਘਰ ਪੱਕਾ ਨਹੀਂ ਸੀ ਕਿਸੇ ਦਾ ਘਰ ਪੱਕਾ ਨਹੀਂ ਸੀ ਕਿਸ ਪਾਸੇ ਸੀ ਘਰ ਤੁਹਾਡਾ ਸਾਡਾ ਘਰ ਜੀ ਇੱਧਰ ਤਾਂ ਬੰਨ ਸੀ ਜਿੱਦਾਂ ਇੱਕ ਕੰਧ ਇਹ ਨਾਲੇ ਇੱਕ ਲਾਈਨ ਇੱਦਾਂ ਹੀ ਬੰਦਿਆਂ ਦੀ ਫਿਰ ਆਈ ਦੂਜੀ ਲਾਈਨ 'ਚ ਇੱਕ ਉੱਧਰ ਸੀ ਲਾਈਨ ਮਤਲਬ ਇੱਦਾਂ ਪਿੱਠਾਂ ਜੁੜੀਆਂ ਸੀ ਉੱਧਰ ਉੱਧਰ ਕਿਸ ਪਾਸੇ ਪਿੰਡ ਦੇ ਲਹਿੰਦੇ ਜਾਂ ਚੜ੍ਹਦੇ ਜਿੱਦਾਂ ਸੂਰਜ ਡੁੱਬਦਾ ਜਾਂ ਚੜ੍ਹਦਾ ਨਹੀਂ ਚੜ੍ਹਦੇ ਵਾਲਾ ਸਾਡਾ ਮੂੰਹ ਸੀ ਮਕਾਨਾਂ ਦਾ ਐਂ ਨੂੰ ਕਰਕੇ ਪਿੱਠ ਲਹਿੰਦੇ ਵਾਲੇ ਪਾਸੇ ਹਾਂ ਪਿੱਠ ਲਹਿੰਦੇ ਵਾਲੇ ਪਾਸੇ ਤੇ ਤੁਹਾਡੇ ਜਿਹੜੇ ਨਾਮੀ ਰਾਜਪੂਤ ਸਨ ਜਿਹਨਾਂ ਜ਼ਮੀਨ ਜ਼ਿਆਦਾ ਸੀ ਪੰਚਾਇਤੀ ਬੰਦੇ ਉਹਨਾਂ ਦਾ ਨਾਂ ਦੱਸ ਦਿਓ ਕਿਹੜੇ ਕਿਹੜੇ ਸਨ ਪੈਲੀ ਦੀ ਗੱਲ ਹੀ ਨਾ ਪੁੱਛੋ ਜੀ ਪੈਲੀ ਦਾ ਜੇ ਪੁੱਛੋ ਤਾਂ ਲੰਬੜਾ ਕਿਹਦੀਆਂ ਜਿਹੜੀਆਂ ਪੱਟੀਆਂ ਲੰਬੜਾਂ ਨਹੀਂ ਆ ਇਹ ਪੱਟੀਆਂ ਲੰਬੜਾਂ ਨਹੀਂ ਆ ਮਾਲੀਆ ਦਿੰਦੇ ਕੋਈ ਨਹੀਂ ਸੀ ਕਹਿਣਾ ਵੀ ਦਰਿਆ ਬੁਰਦਾ ਹੋ ਗਈ ਪੈਲੀ ਦਰਿਆ ਦੇ ਕੰਢੇ ਹੀ ਹੋਇਆ ਸੀ ਪੈਲੀ ਕਾਗਜ਼ਾਂ ਕੋਈ ਨਹੀਂ ਇੱਥੇ ਉਹਨਾਂ ਨੂੰ ਕੁਛ ਵੀ ਨਹੀਂ ਆਏ ਕੀ ਨਾਂ ਸੀ ਉਹਦਾ ਰੂਟ ਸਿੰਘ ਰੂਟ ਸਿੰਘ ਰੂਟ ਸਿੰਘ ਵਕੀਲ ਸਿੰਘ ਉਹਦਾ ਮੁੰਡਾ ਹੋਰ ਦੂਜੇ ਰਾਜਪੂਤ ਜਿਹੜੇ ਕਹਿੰਦੇ ਘੁੰਮਦੇ ਸਨ ਬਸ ਹੋਰ ਕੋਈ ਬੜਾ ਜ਼ਿਆਦਾ ਸੀ ਅਮੀਰ ਸਨ ਜਿਹੜੇ ਅਮੀਰ ਉਦੋਂ ਕੋਈ ਵੀ ਨਹੀਂ ਸੀ ਯਾਰ ਗਰੀਬ ਹੀ ਸਨ ਸਭ ਇੱਦਾਂ ਹੀ ਆ ਜਿੱਦਾਂ ਕੋਈ ਦਾਲ ਮਾਵਾਂ ਦੀ ਛੋਲਿਆਂ ਦੀ ਮਸਲਾਂ ਦੀ ਲੱਗ ਜਾਂਦੀ ਉੱਦਾਂ ਸੀ ਕਿੰਨੇ ਕੁ ਘਰਾਂ ਦਾ ਪਿੰਡ ਸੀ ਸਾਡੇ ਯਾਰ ਕਾਫੀ ਘਰ ਸੀ ਬਸ ਚੰਗਾ ਤਗੜਾ ਪਿੰਡ ਸੀ ਕੋਈ ਲੰਬੜ ਸੀ ਪਿੰਡ 'ਚ ਇੱਕੋ ਲੰਬੜ ਸੀ ਪਿੰਡ 'ਚ ਦੁਕਾਨ ਆਇਆ ਸੀ ਪਿੰਡ 'ਚ ਦੁਕਾਨ ਆਇਆ ਸੀ ਦੁਕਾਨ ਆ ਕਰਿਆਨੇ ਦੀ ਦੁਕਾਨ ਸੀ ਅੱਛਾ ਉਹ ਪਿੰਡੀ ਦਾ ਸੀ ਖੱਤਰੀ ਉਹਨੇ ਦੁਕਾਨ ਪਾਈ ਸਾਡੇ ਪਿੰਡ ਪਿੰਡੀ ਹੀਰ
ਪਿੰਡੀ ਹੀ ਰੋਡ ਦਾ ਪਤਾ ਨਹੀਂ ਪਿੰਡੀ ਸੀ ਨਾਲ ਹੀ ਪਿੰਡ ਜਿੱਦਾਂ ਪੱਚੀ ਦੀ ਦੂਰੀ ਆ ਲਾਗੇ ਲਾਗੇ ਏਦਾਂ ਲਾਗੇ ਸੀ ਚੰਗਾ ਪਿੰਡ ਉਹ ਵੀ ਤਗੜਾ ਤੇ ਉਹ ਵੀ ਜਦੋਂ ਕੋਈ ਉਹਨਾਂ ਦੇ ਵਿਆਹ ਵੂ ਹੁੰਦਾ ਸੀ ਤੇ ਸਾਡੇ ਹੀ ਪੰਡਿਤ ਝੀਰ ਲਿਜਾਣੇ ਉਹਨਾਂ ਨੇ ਸੁੱਕਾ ਰਾਸ਼ਨ ਦੇ ਦੇਣਾ ਬਣਾਓ ਤੇ ਖਾਓ ਜੀ ਤੁਸੀਂ ਠਾਕਰ ਜੀ ਤੇ ਇਹ ਸਾਡੇ ਤੋਂ ਖਾ ਹੀ ਲੈਂਦੇ ਸੀ ਰੋਟੀਆਂ ਅਸੀਂ ਲੋਕੀ ਨਹੀਂ ਸੀ ਖਾਂਦੇ ਮੁਸਲਮਾਨਾਂ ਦੇ ਪਹਿਲੇ ਉਹ ਨਾ ਵਿਚਾਰ ਕਰਦੇ ਸੀ ਲੋਕੀ ਹੈ ਤੇ ਮੂਰਖਤਾ ਹੀ ਬਜ਼ੁਰਗਾਂ ਦੀ ਭਾਈ ਕੌਣ ਆਉਣਾ ਕਰਨਾ ਕੰਮ ਉਹ ਹੁਣ ਹੁਣ ਮੁੱਕ ਗਿਆ ਨੀ ਸਭ ਕੁਝ ਖਤਮ ਹੋ ਗਿਆ ਖਤਮ ਹੋਇਆ ਹੀ ਆ ਏਦਾਂ ਦੀ ਉਹ ਗੱਲਾਂ ਚਲੇ ਗਈਆਂ ਖੱਤਰੀ ਦਾ ਕੀ ਨਾਂ ਸੀ ਖੱਤਰੀ ਦਾ ਨਾਂ ਨੀ ਮੈਨੂੰ ਹੁਣ ਚੇਤਾ ਅਸੀਂ ਦਾਣੇ ਲੈ ਕੇ ਜਾਣਾ ਉਦੋਂ ਦਾਣੇ ਲੋਕ ਹੱਟੀ ਪਾਉਂਦੇ ਹੁੰਦੇ ਸੀ ਕਹਿੰਦੇ ਲੈ ਜਾਓ ਅਸੀਂ ਕੋਈ ਇੱਥੇ ਕੰਧਾਂ ਕੱਢਣੀਆਂ ਦਾਣਿਆਂ ਦੀਆਂ ਪੈਸੇ ਲਿਆਓ ਪੈਸੇ ਦਿੰਦੇ ਇਹ ਹਾਲਾਤ ਸੀ ਸੌਦਾ ਪਤਾ ਸਾਰਾ ਪਿੰਡੋਂ ਹੀ ਮਿਲ ਜਾਂਦਾ ਸੀ ਪਿੰਡੋਂ ਹੀ ਮਿਲ ਜਾਂਦਾ ਸੀ ਸ਼ਹਿਰ ਤੇ ਜਾਂਦੇ ਜਦੋਂ ਵਿਆਹ ਹੁੰਦਾ ਸੀ ਨਾ ਗੜੀ ਗੁੰਦਲ ਜਾਂਦੇ ਉੱਥੇ ਵੀ ਦੁਕਾਨਾਂ ਹੈ ਸੀ ਉੱਥੋਂ ਲਿਆਉਂਦੇ ਸੀ ਖੱਤਰੀਆਂ ਕੋਲੋਂ ਬੜੀ ਗ੍ਰਾਹੀ ਕੀਤੀ ਮਿੱਟੀ ਪਾ ਕੇ ਉੱਚਾ ਕੀਤਾ ਇੱਟਾਂ ਲਾਈਆਂ ਸਭ ਕੁਝ ਕੀਤਾ ਪਰ ਪਾਕਿਸਤਾਨ ਬਣ ਗਿਆ ਇੱਧਰ ਆ ਗਿਆ ਸੀ ਇੱਧਰ ਹੀ ਵੇਖਣਾ ਤੁਸੀਂ ਵਿੱਚ ਹੀ ਰਹਿ ਗਿਆ ਕੰਮ ਪਾਈ ਅਧੂਰਾ ਰਹਿ ਗਿਆ ਮੰਦਰ ਸਾਡਾ ਭਰਾ ਬਰਿਆਮ ਸਿੰਘ ਉਹ ਧੀ ਪੁੱਤ ਕੋਈ ਨੀ ਉਹ ਰਹਿੰਦਾ ਸੀ ਕੋਟਾ ਕੋਟਾ ਉੱਧਰ ਪੈਂਦਾ ਕੋਈ ਪਾਕਿਸਤਾਨ ਚ ਕੋਟਾ ਆ ਉੱਥੇ ਗੱਡੀ ਉਹਦੀ ਆਪਣੀ ਚਲਾਉਂਦਾ ਸੀ ਫਿਰ ਪੈਸੇ ਪੂਸੇ ਲਿਆਇਆ ਸੀ ਉਹਨੇ ਚੰਗੀ ਖੁੱਲੀ ਕੋਠੀ ਬਣਾਈ ਸੀ ਉਹਦੇ ਅੰਦਰ ਤੁਸੀਂ ਆਵਾਜ਼ ਮਾਰਦੇ ਸਾਰੀ ਕੋਠੀ ਬੋਲਦੀ ਸੀ ਪੱਕੀ ਕੋਠੀ ਬਣਾਈ ਬੜੀ ਖੁੱਲੀ ਆਹੋ ਤੁਹਾਡਾ ਭਰਾ ਉਹਦੀ ਪੱਕੀ ਸੀ ਛੁਪਾਰੇ ਦਾ ਨੀ ਮੈਨੂੰ ਹੁਣ ਚੇਤਾ ਰਿਹਾ ਸਾਡਾ ਤੇ ਭਰਾ ਸੀ ਪੱਕੀ ਜੀ ਉਹਨੇ ਬੜਾ ਪੈਸਾ ਲਾਇਆ ਸੀ ਹੁਣ ਏਦਾਂ ਹੀ ਆ ਪਿੰਡ ਚੰਗਾ ਇਤਫਾਕ ਚੰਗਾ ਸੀ ਭਾਈਚਾਰਾ ਵਧੀਆ ਸੀ ਬਹੁਤ ਸਾਡੇ ਪਿੰਡ ਕੋਲੋਂ ਸਾਰੇ ਪਿੰਡ ਮੁਸਲਮਾਨ ਡਰਦੇ ਸੀ ਸਵੇਰੇ ਜਦੋਂ ਦਿਨ ਤਿਆਰ ਹੁੰਦਾ ਸੀ ਨਾ ਤੇ ਜਗ੍ਹਾ ਸੀ ਪੀਰ ਦੀ ਤੇ ਜਦੋਂ ਉੱਥੇ ਮਾਤਾ ਜਰਕਾਰਾ ਲਾਉਣਾ ਥੋੜ੍ਹਾ ਥੋੜ੍ਹਾ ਡਰਦੇ ਸੀ ਆ ਜਾਣਾ ਸਾਡੇ ਪਿੰਡ ਠਾਕਰ ਜੀ ਕੀ ਅੱਜ ਕੀ ਗੱਲ ਸੀ ਕੋਈ ਨੀ ਗੱਲ ਯਾਰ ਕਹਿੰਦੇ ਸਾਨੂੰ ਡਰ ਬੜਾ ਲੱਗਦਾ ਸੀ ਉਦੋਂ ਰੌਲਾ ਵੀ ਥੋੜ੍ਹਾ ਪਿਆ ਸ਼ੁਰੂ ਹੋ ਗਿਆ ਸੀ ਹਾਂ ਚਲੋ ਠੀਕ ਹੈ ਕਹਿੰਦਾ ਵੀ ਤੁਹਾਨੂੰ ਕੋਈ ਨੀ ਕੋਈ ਕਹਿੰਦੇ ਉਹ ਪਿੰਡੀ ਦਾ ਜਿਹੜਾ ਮੁਸਲਮਾਨ ਸੀ ਚੰਗਾ ਤਗੜਾ ਸੀ ਉਹ ਆਇਆ ਸਾਡੇ ਭਾਈ ਤੁਹਾਨੂੰ ਕੋਈ ਨੀ ਕੋਈ ਲਗਾ ਕਹਿਣ ਮੈਂ ਜ਼ਿੰਮੇਦਾਰ ਹਾਂ ਤੁਸੀਂ ਕੋਈ ਹੈਲਪ ਨਹੀਂ ਕਰਨੀ ਚਲੋ ਠੀਕ ਹੈ ਬਾਈ ਕਿਹੜੇ ਪਿੰਡ ਦਾ ਸੀ ਮੁਸਲਮਾਨ ਪਿੰਡੀ ਦਾ ਉਹਦਾ ਨਾਂ ਯਾਦ ਹੈ ਨਹੀਂ ਮੈਨੂੰ ਯਾਦ ਹੈ ਅੱਛਾ ਤੁਹਾਡਾ ਪਿੰਡ ਸਾਰਾ ਹਿੰਦੂਆਂ ਦਾ ਸੀ ਕਿ ਮੁਸਲਮਾਨ ਵੀ ਐਸਾ ਨਹੀਂ ਸਾਡੇ ਪਿੰਡ ਇੱਕ ਸੀ ਧੋਬੀ ਸਿਰਫ ਧੋਬੀ ਮੁਸਲਮਾਨ ਸੀ ਹੋਰ ਉਹਦਾ ਨਾਂ ਤੇ ਚੇਤੇ ਹੋਣਾ ਉਹਦਾ ਨਾਂ ਬੂਟਾ ਸੀ ਅੱਛਾ ਕਿੱਥੇ ਬੈਠਿਆ ਕਿੱਥੇ ਨਹੀਂ ਬੈਠੇ ਸਾਡੇ ਦਰਿਆ ਪੈਂਦਾ ਦਰਿਆ ਟੱਪ ਕੇ ਜਾਣੇ ਪੈਣਾ ਸੀ ਤੇ ਸਾਡਾ ਚਾਚਾ ਤੇ ਇੱਥੇ ਕੈਪਟਨ ਉਹ ਸਾਰੇ ਗਏ ਫਿਰ ਜਿਹੜੇ ਮਲਾਹ ਹੁੰਦੇ ਨਾ ਉਹ ਬੇੜੀ ਨਾ ਦੇਣ ਅੱਖਾਂ ਪਟਾ ਕੇ ਕਹਿੰਦੇ ਸਾਲਿਓ ਸਾਰੀ ਉਮਰ ਤੁਸੀਂ ਸਾਡੀਆਂ ਰੋਟੀਆਂ ਖਾਧੀਆਂ ਆ ਤੇ ਹੁਣ ਏਦਾਂ ਕਰਦੇ ਵੀ ਯਾਦ ਰੱਖੇ ਜੁੱਤੀਆਂ ਮਾਰਾਂਗੇ ਇੱਕ ਬੇੜੀ ਚੰਗੇ ਪਹਿਲੇ ਦਰਿਆਵਾਂ 'ਚ ਬੜੀ ਬੜੀ ਲੰਮੀਆਂ ਬੇੜੀਆਂ ਹੁੰਦੀਆਂ ਖੁੱਲੀਆਂ ਜਿਹਦੇ ਬੰਦੇ 40-50-60 ਬਹਿ ਜਾਣ ਲੈ ਕੇ ਆਈ ਜ਼ਬਰਦਸਤੀ ਚਲੋ ਬਈ ਪਾਰ ਹੋ ਗਏ ਹਾਂ ਜਿਹੜੇ ਲੋਕਾਂ ਨੂੰ ਢੱਲਿਆ ਵੀ ਖਰੀਫ ਹੋਏ ਸਾਰੇ ਲੋਕਾਂ ਨੂੰ ਪਤਾ ਲੱਗਾ ਵੀ ਆਹ ਗੱਲ ਆ ਉਹ ਆ ਗਏ ਬਾਈ ਪਿੰਡ ਦੇ ਸਾਰੇ ਜਿਹੜੇ ਹਿੰਦੂ ਸੀ ਭੇਜਦਾ ਪਹਿਲੇ ਸਾਨੂੰ ਚਾਹੇ ਮਾਰ ਦਿਓ ਰੌਲਾ ਬੜਾ ਪਿਆ ਸੀ ਉਦੋਂ ਮਾਰ ਦਿਓ ਤੇ ਚਾਹੇ ਸਾਨੂੰ ਪਹਿਲੇ ਕੱਢੋ ਕੱਢੋ ਪਾਰਕ ਲਗਾਓ ਫਿਰ ਆਰਡਰ ਦਿੱਤਾ ਨਾ ਭਾਈ ਤੁਸੀਂ ਪਹਿਲੇ ਇਹਨਾਂ ਨੂੰ ਕੱਢੋ ਇੱਕ ਦਿਨ ਭਾਈ ਤੁਹਾਡੇ ਵਾਸਤੇ ਉੱਥੋਂ ਫਿਰ ਜੰਮੂ ਦੀ ਹੱਦ ਜਿਹੜੀ ਪੈਂਦੀ ਉੱਥੇ ਜਾ ਕੇ ਬੇੜੀ ਲੱਗਦੀ ਹੁੰਦੀ ਸੀ ਉਹਦਾ ਨਾਂ ਸੀ ਮੀਰਪੁਰ
ਬਹੁਤ ਵੱਡਾ ਪਿੰਡ ਮਨਾਸਾ ਹੈ ਮੀਪਰ ਤੇ ਉੱਥੇ ਲਾਇਆ ਫਿਰ ਸਾਨੂੰ ਵੀ ਕੱਢਿਆ ਅਸੀਂ ਵੀ ਆਏ ਬਾਈ ਅੱਛਾ ਉੱਥੇ ਮੰਦਰ ਸੀ ਉੱਥੇ ਸਾਡਾ ਫਿਰ ਆ ਕੇ ਜੰਮੂ ਰਿਆਸਤ ਹਾਂ ਆ ਗਏ ਜੀ ਫਿਰ ਜੰਮੂ ਰਿਆਸਤ ਆ ਗਏ ਤੇ ਫਿਰ ਅਸੀਂ ਉੱਥੇ ਸਾਨੂੰ ਫਿਰ ਉਹਨਾਂ ਨੇ ਰੋਟੀ ਪਾਣੀ ਖਵਾਇਆ ਖਿਚੜੀ ਬਣਾਈ ਖਾਧੀ ਪੀਤੀ ਤੇ ਸਵੇਰੇ ਫਿਰ ਆਪਣੇ ਰਿਸ਼ਤੇਦਾਰਾਂ ਦੇਵਾ ਬਟਾਲਾ ਜੋ ਵੀ ਭਲਾਇਆ ਵਾਲਾ ਵਗੈਰਾ ਦੇਵਾ ਬਟਾਲਾ ਬੜਾ ਮਸ਼ਹੂਰ ਆ ਉੱਥੇ ਬੜਾ ਮਸ਼ਹੂਰ ਸੀ ਰਾਜਪੂਤ ਰਿਸ਼ਤੇਦਾਰੀ ਵੀ ਆ ਸਨ ਸਾਡੇ ਸਾਰੇ ਰਿਸ਼ਤੇਦਾਰੀ ਉੱਥੇ ਸੀ ਹੁਣ ਤੇ ਗੱਲਾਂ ਹੀ ਹੋਰ ਹੋ ਗਈਆਂ ਨਾ ਸਾਡੇ ਜਿਹੜੇ ਰਾਜਪੂਤ ਮਨਾਸ ਸੀ ਨਾ ਇਹਨਾਂ ਚਿੱਬਣ ਵਾਲੀ ਰਿਸ਼ਤੇਦਾਰੀ ਹੋਰ ਕੇ ਤੇ ਕੁੜੀਆਂ ਵਿਆਹ ਲੈਂਦੇ ਇਹ ਮੁੰਡਾ ਨੀ ਸੀ ਤੇ ਮੁੰਡੇ ਵਿਆਹ ਲੈਂਦੇ ਕੁੜੀਆਂ ਨੀ ਸੀ ਵਿਆਹਦੇ ਹੁੰਦੇ ਇਹਨਾਂ ਦੀਆਂ ਪਹਿਲੇ ਦੀ ਗੱਲ ਆ ਚਿੱਬਾਂ ਵੱਲ ਚਿੱਬਾਂ ਤੇ ਠੀਕ ਸੀ ਤੇ ਚਿੱਬ ਵੀ ਪਤਾ ਕੀ ਕਰਦੇ ਹੁੰਦੇ ਜੇ ਕੁੜੀ ਹੁੰਦੀ ਤਾਂ ਉਹਨੂੰ ਜੰਮਦੀ ਉਹਨੂੰ ਦੱਬ ਦਿੰਦੇ ਹੁੰਦੇ ਸੀ ਚਿੱਬ ਹਾਂ ਅੱਛਾ ਜੀ ਤੇ ਅਸੀਂ ਜੁਆਈ ਘਰ ਨੀ ਪਾਟਦਾ ਤੇ ਫਿਰ ਜਦੋਂ ਪੰਜਾਂ ਛਿਆਂ ਦਿਨਾਂ ਬਾਅਦ ਪੁੱਟਣਾ ਗੱਤ ਤੇ ਜੇ ਜਿੰਦੀ ਨਿਕਲੀ ਰੱਖ ਲੈਣੀ ਜੇ ਮਰ ਗਏ ਤੇ ਮਰ ਗਏ ਅੱਛਾ ਜੀ ਏਦਾਂ ਦੇ ਕਰਦੇ ਸੀ ਅੱਛਾ ਜਦੋਂ ਪਾਕਿਸਤਾਨ ਬਣ ਜਾ ਰੌਲੇ ਪਏ ਕਿੰਨੇ ਦਿਨ ਪਹਿਲਾਂ ਪਤਾ ਲੱਗਿਆ ਵੀ ਸਾਨੂੰ ਹੁਣ ਜਾਣਾ ਪੈਣਾ ਸਾਨੂੰ ਤਾਂ ਭਾਈ ਚਾਰ ਪੰਜ ਚਾਰ ਦਿਨ ਹੀ ਪਹਿਲੇ ਪਤਾ ਲੱਗਾ ਚਾਚਾ ਸਾਡਾ ਤਾਂ ਹੀ ਪਤਾ ਲੱਗਾ ਏਦਾਂ ਕੀ ਪਤਾ ਲੱਗਣਾ ਕੋਈ ਅਖਬਾਰਾਂ ਨਹੀਂ ਹੁੰਦੀਆਂ ਕੋਈ ਟੀਵੀ ਨਹੀਂ ਹੁੰਦੇ ਰੇਡੀਓ ਨਹੀਂ ਹੁੰਦੇ ਉਹ ਆਇਆ ਤਾਂ ਪਤਾ ਲੱਗਾ ਅੱਛਾ ਉਹਨੇ ਕਿਹਾ ਬਈ ਲੈਫਟੈਨੈਂਟ ਨੂੰ ਕਿਹਾ ਬਈ ਚੱਲ ਬਲਦੇਵ ਸਿੰਘ ਉਹਦਾ ਨਾਂ ਸੀ ਚੱਲ ਬਈ ਲਿਆਈਏ ਕੋਈ ਬੰਦੋਬਸਤ ਕਰੀਏ ਬੱਚੇ ਕਿੱਦਾਂ ਕੱਢਣੇ ਆ ਹਾਂਜੀ ਚਲੋ ਏਦਾਂ ਤੂੰ ਪੈ ਗਾ ਤਾਂ ਕਹਿੰਦਾ ਬਈ ਲੱਗਦੀ ਚਾਚੀ ਸੀ ਚਾਚੇ ਸਾਡੇ ਦੀ ਇਹਨਾਂ ਦੀ ਮਾਂ ਕਹਿੰਦਾ ਚਾਚੀ ਤੇਰੇ ਦੇ ਨਿੱਕੇ ਨਿੱਕੇ ਕੋਕੜਾ ਆ ਇੱਕ ਵੀ ਨਹੀਂ ਜਾਣਾ ਹੈ ਇੱਥੇ ਰਹਿ ਜਾਣੇ ਸਾਰੇ ਮਗਰ ਨਾ ਪੁਛਤਾ ਕੀ ਗੱਲ ਹੈ ਤੇ ਇੱਧਰ ਦਾ ਗੱਲ ਉੱਧਰ ਰੌਲਾ ਬੜਾ ਪਿਆ ਇੱਥੇ ਅਸੀਂ ਰਹਿ ਨਹੀਂ ਸਕਦੇ ਹੈ ਉੱਧਰ ਤਾਂ ਵੱਢੀ ਜਾਂਦੇ ਆ ਕੱਟੀ ਜਾਂਦੇ ਆ ਫਿਰ ਡਰ ਗਏ ਬੁੱਢੀ ਫਿਰ ਉਹਨੇ ਕਿਹਾ ਜਾ ਭਾਈ ਫਿਰ ਦੋਏ ਗਏ ਬੇੜੀ ਲੈਣ ਮੁਸਲਮਾਨਾਂ ਦੇ ਬੰਗਾਲ ਪੈਂਦਾ ਸਾਡੇ ਇੱਕ ਪਹਿਲੇ ਪੁਰਾਣਾ ਸਾਡਾ ਪਿੰਡ ਛਿੱਕਿਆਂ ਵਾਲਾ ਹੁੰਦਾ ਸੀ ਛਿੱਕਿਆਂ ਵਾਲਾ ਤੇ ਕਿਸੇ ਟਾਈਮ ਦੇ ਵਿੱਚ ਸਿੱਖਾਂ ਦਾ ਕਿਲਾ ਸੀ ਉੱਥੇ ਕਿਸੇ ਟਾਈਮ ਦੇ ਛਿੱਕੇ ਵਾਲਾ ਉਹ ਸਾਡਾ ਪਿੰਡ ਉੱਥੇ ਸੀ ਸਾਡਾ ਉੱਥੇ ਵੀ ਫਿਰ ਚਨਾਹ ਪੈਂਦਾ ਸੀ ਅੱਗੇ ਦਰਿਆ ਵੱਜ ਗਿਆ ਹੈਡ ਬਣ ਗਿਆ ਪਾਣੀ ਭੈਂ ਚੜ ਜਾਣਾ ਫਿਰ ਉਹ ਵੀ ਛੱਡਿਆ ਉੱਥੇ ਵੀ ਜ਼ਮੀਨ ਉੱਥੇ ਰਹਿ ਗਈ ਫਿਰ ਇੱਧਰ ਆ ਕੇ ਫਿਰ ਜ਼ਮੀਨ ਇੱਥੇ ਲਈਆਂ ਘਰ ਬਣਾਏ ਸਾਰੀ ਜ਼ਮੀਨ ਆ ਗਈ ਨਾ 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 ਕਿੱਥੇ ਆ ਗਈ ਉੱਥੇ ਕਿੰਨੀ ਸੀ ਉੱਥੇ ਲੋਕਾਂ ਨੇ ਕਹੀ ਅੱਠ ਦਸ ਕਿੱਲੇ ਤੋਂ ਘੱਟ ਦਿਖਾਇਆ ਨੀ ਸੀ ਹਾਂ ਸਾਰਿਆਂ ਦੇ ਆਏ ਸਾਡੀ ਇੱਥੇ ਦੋਵਾਂ ਭਰਾਵਾਂ ਸਮਝ ਲਿਆ ਬਈ ਪੰਜ ਕਿੱਲੇ ਆਏ ਇੱਥੇ ਬਰਾਨੀ ਸੀ ਉੱਥੇ ਸਾਰੀ ਬਰਾਨੀ ਸਾਰੇ ਉੱਥੇ ਕਿੱਥੇ ਟਿਊਬਵੈਲ ਸੀ ਫਸਲ ਹੋ ਜਾਂਦੀ ਸੀ ਉੱਥੇ ਕੀ ਕੀ ਫਸਲ ਹੋ ਜਾਂਦੀ ਸੀ ਫਸਲ ਵੀ ਉੱਥੇ ਆ ਰਹੇ ਮੂੰਜੀ ਉੱਥੇ ਹੋਣੀ ਕਣਕ ਉੱਥੇ ਹੋਣਾ ਗੰਨਾ ਉੱਥੇ ਹੋਣਾ ਧਨੀਆ ਉੱਥੇ ਹਰ ਜਮੈਨ ਉੱਥੇ ਖੁੱਲੀ ਹੁੰਦੀ ਸੀ ਫਿਰ ਵੀ ਲੋਕ ਸੁਖੀ ਸਨ ਨਾ ਲੋਕ ਬੜੇ ਸੁਖੀ ਸੀ ਸਾਡੇ ਦਾਣੇ ਨੀ ਉੱਥੇ ਦਾਣੇ ਨੀ ਵਿਕਦੇ ਹੁੰਦੇ ਆ ਅੰਦਰ ਹੀ ਰਹਿੰਦੇ ਹੁੰਦੇ ਨਾ ਰੌਲਾ ਨੇ ਪਾਓ ਫਿਰ ਬਾਈ ਉਹ ਬੇੜੀ ਲਿਆਂਦੀ ਉਹ ਬੰਦੇ ਬੁੰਦੇ ਲੰਘਾਏ ਫਿਰ ਆਪਣਾ ਨੰਬਰ ਆ ਪਿੰਡ ਦਾ ਫਿਰ ਆਏ ਉੱਥੇ ਲੱਗੇ ਪਰ ਫਿਰ ਉਹ ਧੋਏ ਫਿਰ ਰਾਜਾ ਕਹਿੰਦਾ ਮਹਾਰਾਜ ਕਹਿੰਦਾ ਵੀ ਤੁਹਾਨੂੰ ਇੱਥੇ ਕੁਛ ਨਹੀਂ ਮਿਲ ਸਕਦਾ ਤੁਹਾਡਾ ਬਟਵਾਰਾ ਆ ਪੰਜਾਬ ਨਾਲ ਉੱਥੇ ਜਾਓ ਤੁਸੀਂ ਉੱਥੇ ਜ਼ਮੀਨ ਹੀ ਮਿਲੇ ਘਰ ਮਕਾਨ ਹੀ ਮਿਲੇ ਸਭ ਕੁਛ ਮਿਲਣਗੇ ਤੇ ਸਾਡੇ ਲੋਕ ਬੜੇ ਘੈਂਟ ਸੀ ਸਾਰ ਸਾਡਾ ਹੀ ਹੈ ਨਾ ਉਹ ਬਹੁਤ ਰਾਜਾ ਚੰਗਾ ਠੀਕ ਹੈ ਫਿਰ ਬਈ ਉੱਥੋਂ ਕੋਈ ਦਸ ਪੰਦਰਾਂ ਬੰਦੇ ਨਾ ਐਨੂੰ ਆਏ ਇਹ ਰਸਤੇ ਤੋਂ ਸਿੱਧ ਕੱਢਦੇ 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 ਮੁਕੇਰੀਆਂ ਆ ਗਏ ਮੁਕੇਰੀਆਂ ਆ ਕੇ ਉਹਨਾਂ ਨਾਲ ਹੀ ਪੁਆਰਾ ਪਿੰਡ ਉਹ ਸਾਨੂੰ ਗੌਰਮੈਂਟ ਨੇ ਦਿੱਤਾ ਫਿਰ ਆਰਜ਼ੀ ਤੌਰ 'ਤੇ ਤਿੰਨ ਸਾਲ ਪੁਆਰਾ ਨਾਲ ਹੀ ਮੁਕੇਰੀਆਂ ਨਾਲ ਹੀ ਬੱਦੂਪੁਰ ਤਲਵੰਡੀ ਪੁਆਰਾ ਤਿੰਨ ਸਾਲ ਆਏ ਉੱਥੇ ਰਹੇ ਹਾਂਜੀ ਤਿੰਨ ਸਾਲ ਤੋਂ ਬਾਅਦ ਫਿਰ ਸਾਨੂੰ ਲਾਟ ਹੋਏ ਉਹ ਮੋਤਲੇ ਪੈਂਦੇ ਆ ਮਾਨਸਰ ਦੇ ਨਾਲ ਮੰਡ ਦੇ ਵਿੱਚ
ਬਰਨੇ ਚ ਬੜੀ ਹੁੰਦ ਵੱਜ ਗਈ ਉਦੋਂ ਪਾਣੀ ਖੁੱਲਾ ਫਿਰਦਾ ਹੁੰਦਾ ਸੀ ਸਾਡੇ ਬੰਦੇ ਕਹਿੰਦੇ ਅਸੀਂ ਜੇ ਸਾਡਾ 100 ਘਰ ਹੈ 150 ਘਰ ਹੈ ਨਾ ਤੇ 200 ਬੰਦਾ ਸਾਡਾ ਫੌਜੀ ਹੈ ਬਾਹਰ ਹੈ ਨਾ ਫੌਜ ਚ ਸਾਡੇ ਬੱਚੇ ਰੁੜ ਜਾਣਗੇ ਇਹਨੂੰ ਕੋਈ ਸੰਭਾਲਣਾ ਆ ਫਿਰ ਗੌਰਮੈਂਟ ਕੋਈ ਡਰੀ ਫਿਰ ਅੱਛਾ ਤਹਿਸੀਲ ਦਸੂਹਾ ਜਾਓ ਬਾਈ ਤੁਸੀਂ ਉੱਥੇ ਕੋਈ ਫਿਰ ਇੱਥੇ ਆਏ ਆਹ ਪਿੰਡ ਪਹਿਲੇ ਤਾਂ ਕਹਿਣ ਕੈਂਥੀ ਲਾ ਲਓ ਤੁਸੀਂ ਸਾਡੇ ਬੁੱਢੇ ਕਹਿਣ ਨਹੀਂ ਸਾਨੂੰ ਤਾਂ ਪਾਣੀ ਚਾਹੀਦਾ ਦਰਿਆ ਦੇ ਕੰਢੇ ਚਲੋ ਦਰਿਆ ਉੱਥੇ ਦਰਿਆ ਦੇ ਕੰਢੇ ਸੀ ਉੱਥੇ ਦਰਿਆ ਦੇ ਕੰਢੇ ਫਿਰ ਇੱਥੇ ਆ ਗਏ ਕਿਹੜਾ ਪਿੰਡ ਬੈਠੇ ਹੋ ਸਫਦਰਪੋਰਾ ਪਿੰਡ ਜੀ ਸਫਦਰਪੋਰਾ ਨਾਲ ਕੁਲੀਆਂ ਲੱਗਦਾ ਉਹ ਕੁਲੀਆਂ ਵੀ ਸਾਡੇ ਨੂੰ ਸੰਨ 55 ਦਾ ਫਲੱਡ ਪਿਆ ਨਾ ਇੱਥੇ ਘਰ ਸੀ ਮੇਸਰੀ ਘਰ ਸੀ ਇਹ ਰੁੜ ਗਏ ਮਕਾਨ ਡਿੱਗ ਪਏ ਕੱਚੇ ਮਕਾਨ ਸੀ ਫਿਰ ਉੱਜਣਾ ਪਿਆ ਸਾਰਿਆਂ ਨੂੰ ਤੇ ਚੱਲ ਉਹ ਸਾਰੇ ਇੱਥੋਂ ਹੀ ਗਏ ਆ ਇਹ ਉਹ ਵੱਡਾ ਪਿੰਡ ਸੋਂ ਬਣ ਗਿਆ ਤੁਸੀਂ ਫਿਰ 1955 ਚ ਪਿੰਡ ਛੱਡਤਾ ਸੀ ਨਹੀਂ ਅਸੀਂ ਨਹੀਂ ਛੱਡਿਆ ਅੱਛਾ ਅਸੀਂ ਇੱਥੇ ਰਹੇ ਆ ਇੱਥੇ ਰਹੇ ਹੋ ਇੱਥੇ ਰਹੇ ਹਾਂ ਇਹਦੀ ਤਹਿਸੀਲ ਦੱਸੋ ਪਾਕਿਸਤਾਨ ਤੋਂ ਜਿੰਦਾ ਪਿੰਡ ਤੋਂ ਤੇ ਰਸਤੇ ਚ ਕੱਟਾ ਵੱਡੀ ਦੇਖੀ ਕੋਈ ਬੜੀ ਅੱਛਾ ਜੀ ਉਹ ਕੱਟੋ ਕਿੱਥੇ ਅਸੀਂ ਜਦੋਂ ਉੱਥੇ ਚੱਲੇ ਨਾ ਦੇਵੇ ਤੋਂ ਸਾਰੇ ਲੋਕੀ ਇਕੱਠੇ ਪਏ 19 ਤਰੀਕ ਨੂੰ ਇੱਥੇ ਇਕੱਠੇ ਹੋ ਜਾਓ ਅੱਛਾ ਇਕੱਠੇ ਹੋਏ ਹਾਂ ਤੇ ਜਾਣਾ ਦੇਸ਼ ਦੇ ਲੋਕੀ ਡਰਾਈ ਜਾਣ ਅੱਛਾ ਤੇ ਉੱਥੇ ਦਾ ਆਪਣਾ ਵੀ ਲੈ ਕੇ ਨਹੀਂ ਜਾਣ ਵਾਲਾ ਬੜੀ ਦੂਰ ਹੈ ਹਿੰਦੁਸਤਾਨ ਨਾ ਕਿਹੜਾ ਸੁਣਿਆ ਸੀ ਹਿੰਦੁਸਤਾਨ ਬੜੀ ਦੂਰ ਹੈ ਚਲੋ ਵੀ ਠੀਕ ਹੈ ਫਿਰ ਕੀ ਕੀਤਾ ਵੀ ਕਿਸੇ ਨੇ ਤਾਂ ਘੋੜੀ ਲੈ ਲਈ ਕਿਸੇ ਨੇ ਊਠ ਲੈ ਲਿਆ ਕਿਸੇ ਨੇ ਝੋਕੇ ਦੇ ਲੱਦ ਲਿਆ ਸਮਾਨ ਅੱਛਾ ਤੇ ਆਜੀ ਚਾਚਾ ਸਾਡਾ ਤਿੰਨ ਵਜੇ ਕੰਮ ਕਰਦੇ ਪੈਸੇ ਆ ਸੀ ਕੋਲ ਊਟ ਲੈ ਲਿਆ 120 ਦਾ ਰੁਪਏ ਦਾ ਊਟ ਆਇਆ ਬਈ ਚੰਗਾ ਤਕੜਾ ਆਏ ਸਮਾਨ ਸਮੂਨ ਮਾੜਾ ਮੋਟਾ ਜਿਹੜੇ ਕੱਪੜੇ ਕੁਪੜੇ ਟੰਗਣੇ ਹੋਰ ਥੋੜ੍ਹਾ ਕੁ ਟੰਗਣਾ ਸੀ ਬਿਸਤਰੇ ਟੰਗ ਲਏ ਤਾਂ ਤੇ ਦੋ ਕੁੜੀਆਂ ਚਾਚੇ ਦੀਆਂ ਸੀ ਤੇ ਇੱਕ ਭੈਣ ਸਾਡੀ ਤਿੰਨੇ ਪਹਿਲਾਂ ਮੈਂ ਵੀ ਚੁੱਕ ਲੈਣਾ ਬਾਰੋ ਬਾਰੀ ਤੇ ਬੁੱਢੀਆਂ ਬੰਦਿਆਂ ਕਹਿਣਾ ਛੱਡ ਦੇ ਨਹਿਰ ਸਿੱਟ ਦੇ ਇਹਨਾਂ ਨੂੰ ਐਵੇਂ ਚੁੱਕੀ ਫਿਰਨਾ ਮੈਂ ਰੋਣਾ ਗੱਲ ਨਾ ਲਾ ਲਾ ਜਦੋਂ ਅਸੀਂ ਤੁਰਦੇ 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 ਅਖਨੂਰ ਪਹੁੰਚ ਗਏ ਉੱਥੇ ਕਰਫਿਊ ਲੱਗ ਗਿਆ ਨਹੀਂ ਪੁੱਲ ਨਹੀਂ ਪਾਰ ਕਰ ਸਕਦੇ 8-10 ਦਿਨ ਅਸੀਂ ਉੱਤੇ ਰਹੇ ਟਾਂਡੇ ਕਿਲੇ ਦੇ ਲਵਾਣੇ ਸੀ ਟਾਂਡਾ ਕਿਲਾ ਉੱਧਰ ਹੀ ਪੈਂਦਾ ਸੀ ਸਾਡੇ ਲਾਗੇ ਉਹ ਫਿਰ ਉਹ ਵੀ ਲਵਾਣੇ ਵੀ ਆ ਗਏ ਫਿਰ ਉਸੇ ਮਸੀਤ ਸੀ ਮਸੀਤ ਦੇ ਵਿੱਚ ਡੇਰਾ ਲਾ ਲਿਆ ਅਖਨੂਰ ਤਹਿਸੀਲ ਜੰਮੂ ਅੱਗੇ ਬੰਦੇ ਸਾਡੇ ਵੀ ਤਗੜੇ ਦੋ ਲਵਾਣੇ ਵੀ ਤਗੜੇ ਸੀ ਇਹਨਾਂ ਜਾਣਾ ਵਾ ਉਦੋਂ ਇੱਧਰ ਵੀ ਰੌਲਾ ਪੈ ਗਿਆ ਮੁਸਲਮਾਨ ਨੂੰ ਕੱਢਦੇ ਹੀ ਮਾਰਦੇ ਸੀ ਇਹਨਾਂ ਜਾਣਾ ਇਕੱਠੇ ਹੋ ਗਏ ਸਾਰਿਆਂ ਬੱਕਰੇ ਵੀ ਲੈ ਆਉਣੇ ਜੋ ਵੀ ਚੀਜ਼ ਲੱਭੇ ਜੀ ਲੈ ਆਉਣੀ ਹੈ ਵੱਡੋ ਦਿਖਾਓ ਫਿਰ ਅਖਨੂਰ 7-8 ਦਿਨ ਤੋਂ ਬਾਅਦ ਰਸਤਾ ਖੁੱਲਿਆ ਜੀ ਫਿਰ ਆ ਗਿਆ ਮਿਲੀ ਪਈ ਹੁਣ ਤੁਸੀਂ ਪਾਰ ਹੋ ਸਕਦੇ ਹੋ ਤੇ ਪਾਰ ਉਦੋਂ ਜਦੋਂ ਆਏ ਟੱਪੇ ਹੀ ਆ ਪੁੱਲ ਪੁੱਲ ਵੀ ਐ ਕਰਦਾ ਹਿਲਦਾ ਉਹ ਜਦੋਂ ਅਸੀਂ ਪਾਰ ਟੱਪੇ ਅੱਗੇ ਫਿਰ ਨਾ ਬੰਦੇ ਬਿਠਾਏ ਮੁਸਲਮਾਨ ਕੋਈ 18-20 ਦਰਿਆ ਦੇ ਕੰਢੇ ਉਹਨਾਂ ਕਹਿੰਦੇ ਪਾਣੀ ਪੀਓ ਹੁਣ ਜਦੋਂ ਐ ਕਰਨਾ ਨਾ ਧੌਣ ਲੰਮੀ ਹੋਣੀ ਮਾਰਨੀ ਕਿਰਪਾਨ ਮਾਰਨਾ ਠੁੱਡ ਚੱਲ ਵਿੱਚ ਨਦੀ ਦੇ ਚਨਾਹ ਚ ਕਿਹਨਾਂ ਨੇ ਮਾਰਨਾ ਉਹਨਾਂ ਨੂੰ ਹਿੰਦੂਆਂ ਨੇ ਅੱਛਾ ਮੁਸਲਮਾਨਾਂ ਨੂੰ ਵੀ ਪਾਣੀ ਪਿਆਉਂਦੇ ਆ ਮਤਲਬ ਏਦਾਂ ਵੀ ਧੌਣ ਲੰਮੀ ਵੀ ਮਾਰੋ ਭੈਣ ਠੁੱਡਾ ਮਾਰਨਾ ਚੱਲ ਵਿੱਚ ਨਦੀ ਦੇ ਉਹ ਦੇਖਿਆ ਅਸੀਂ ਘੱਟ ਵੱਧ ਅਖਨੂਰੀ ਹਾਂ ਅਖਨੂਰੀ ਫਿਰ ਜੰਮੂ ਆਏ ਜੰਮੂ ਫਿਰ ਕਿਤੇ ਫੁੱਲ ਲੱਗ ਗਿਆ ਫਿਰ ਆਏ 7-8 ਦਿਨ ਉੱਥੇ ਰਹੇ ਫਿਰ ਉੱਥੇ ਹੌਲੀ ਹੌਲੀ ਤੁਰਦੇ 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 ਫਿਰ ਸਾਡਾ ਚਾਚਾ ਹੀ ਲੱਗਦਾ ਤੇ ਫੌਜ ਨੇ ਕਿਹਾ ਵੀ ਤੂੰ ਆਪਣਾ ਪਿੰਡ ਹੈ ਤੇਰਾ ਤੂੰ ਫਾਜ਼ਤ ਨਾਲ ਨਹੀਂ ਜਾ ਸਕਦਾ ਫਿਰ ਆ ਗਿਆ ਹੌਲੀ ਹੌਲੀ ਸਾਨੂੰ ਪਠਾਨਕੋਟ ਲੈ ਕੇ ਛੱਡਿਆ ਉਹ ਪਠਾਨਕੋਟ ਵੀ ਥੋੜ੍ਹਾ ਹੀ ਹੁੰਦਾ ਛੋਟਾ ਹੀ ਹੁੰਦਾ ਸੀ
ਉੱਥੇ ਵੀ ਰਾਤ ਅਸੀਂ ਗੁਜ਼ਾਰੀ ਫਿਰ ਉੱਥੋਂ ਹੌਲੀ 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 ਅਸੀਂ ਆ ਕੇ ਮੇਰੇ ਖਿਆਲ 'ਚ ਕੀ ਪੈਂਦਾ ਪਿੰਡ ਜਲਦਰ ਅੰਦੌਰਾ ਅੰਦੌਰੇ ਆ ਕੇ ਰਹੇ ਆ ਪਠਾਨਕੋਟ ਕੋਲ ਹਾਂ ਫਿਰ ਉੱਥੇ ਚਲੇ ਦਰਿਆ ਟੱਪੇ ਉਹ ਸੁੱਕਾ ਹੀ ਦਰਿਆ ਹੁੰਦਾ ਆ ਟੱਪੇ ਦਾ ਫੇਰ ਸਭ ਲਵੇ ਹੌਲੀ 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 ਅੱਛਾ ਪੁਆਰੀਆਂ ਆ ਗਏ ਅੱਛਾ ਫਿਰ ਇੱਥੇ ਸਾਨੂੰ ਇਹਨਾਂ ਨੇ ਕਿਹਾ ਵੀ ਆਹ ਪੈਲੀ ਸਾਰੀ ਬਹੁਤ ਸਾਰੇ ਪਿੰਡ ਨੇ ਇਕੱਠੀ ਬਾਹਰ ਪੀਜੀ ਖਾਓ ਪੀਓ ਆਨੰਦ ਲਓ ਅੱਛਾ ਫਿਰ ਪੈਸੇ ਲੋਕਾਂ ਨੇ ਪਹਿਲੇ ਤੇ ਪੈਸੇ ਪੂਸੇ ਖਾਧੇ ਤੇ ਪੈਸੇ ਮੁੱਕ ਜਾਣੇ ਕਿਹੜੇ ਲੋਕਾਂ ਨੂੰ ਪਹਿਲੇ ਪੈਸੇ ਕਿੰਨੇ ਹੁੰਦੇ ਸੀ ਫਿਰ ਲੋਕਾਂ ਨੇ ਬੁੱਢੀਆਂ ਦੇ ਗਹਿਣੇ ਗੁਣੇ ਵੇਚ ਉਹ ਕਰ ਉਹ ਵੀ ਮੁੱਕ ਗਿਆ ਕੰਮ ਫਸਲੀ ਮਾੜੀ ਮੋਟੀ ਲੈ ਪਿਆ ਸਾਰਿਆਂ ਵੰਡ ਵੁੰਡ ਕੇ ਖਾ ਪੀ ਲੈਣਾ ਫਿਰ ਉੱਥੇ 3 ਸਾਲ ਅਸੀਂ ਰਹੇ ਪੁਆਰੀ ਫਿਰ ਉੱਥੋਂ ਇੱਧਰ ਆ ਗਏ ਆਉਂਦੇ ਇੱਥੇ ਹੀ ਆ ਧੋਬਾ ਇਹਨਾਂ ਦਾ ਮੁੰਡਾ ਸੀ ਅੱਜ ਇਕੱਠੇ ਖੇਡਦੇ ਹੁੰਦੇ ਸੀ ਅੱਜ ਉਹਨਾਂ ਨੇ ਬੜੇ ਮਖੌਲ ਸਾਰਿਆਂ ਨਾਲ ਕਰਨੇ ਉਹ ਸਾਲਾ ਸੂ ਲੈਣ ਆਉਂਦਾ ਸੀ ਕਿੱਥੇ ਬੈਠੇ ਆ ਕੀ ਆ ਕੀ ਨਹੀਂ ਮੁਸਲਮਾਨ ਭੇਜਦੇ ਸੀ ਇਹ ਲੁਟੈਣ ਫਿਰ ਉਹਦੇ ਮਗਰ ਚੜਿਆ ਤਬਰ ਸੀ ਕੋਲ ਚ ਢਾਉਣ ਲਾ ਕੇ ਉਹ ਪਰੇ ਮਾਰੀ ਧੋਬੀ ਦੀ ਆਹ ਮਾਰਤੇ ਭੈਣ ਜਸੂਸੀ ਕਰਦੇ ਫੌਜੀ ਬੰਦੇ ਬੜੇ ਇੱਕ ਹੋਰ ਕਿਸਮ ਦੇ ਹੁੰਦੇ ਆ ਉਹਨੇ ਜਸੂਸੀ ਕਰਨ ਆਉਂਦਾ ਸਾਡੇ ਦਾ ਕੰਮ ਕੀ ਇੱਥੇ ਆਉਣਾ ਕੰਮ ਕਰਨ ਬਈ ਅੱਛਾ ਉੱਥੇ ਕੋਈ ਮੇਲਾ ਠੇਲਾ ਕਿਹੜਾ ਲੱਗਦਾ ਸੀ ਮੇਲਾ ਸਾਡੇ ਬੜੇ ਲੱਗਦੇ ਸੀ ਇੱਕ ਦੋ ਤੈਨੂੰ ਦੱਸਿਆ ਵੀ ਸਗਰੀਪੁਰ ਪੈਂਦਾ ਮਨਾਸਾਂ ਦਾ ਪਿੰਡ ਸੀ ਉੱਥੇ ਮੰਦਰ ਸੀ ਬਹੁਤ ਭਾਰਾ ਪੁਰਾਣਾ ਹੀ ਉੱਥੇ ਮੇਲਾ ਚੇਤਰ ਚੌਂਕ ਦਾ ਮੇਲਾ ਲੱਗਦਾ ਹੁੰਦਾ ਸੀ ਫਿਰ ਇੱਧਰ ਕਈ ਮੇਲੇ ਲੱਗਦੇ ਨਾ ਹੀ ਹੁਣ ਭੁੱਲ ਭੁੱਲ ਗਏ ਸਾਰਾ ਕਿੱਥੇ ਵੇਖਣ ਜਾਂਦੇ ਸੀ ਅਸੀਂ ਹਲਕੇ ਆਏ ਕੀ ਅਸੀਂ ਹਲਕੇ ਸੀ ਅਸੀਂ ਹਲਕੇ ਆਏ ਕਿੱਥੇ ਜਾਂਦੇ ਨਹੀਂ ਲੱਗਦਾ ਤਾਂ ਹੋਊਗਾ ਐਸੀ ਗੱਲ ਨੀ ਮੇਲੇ ਮੁਲੇ ਬਹੁਤ ਲੱਗਦੇ ਤੇ ਮੇਲਿਆਂ ਦੀ ਗੱਲ ਖਿਆਲ ਨੀ ਰਿਹਾ ਸਾਡੇ ਪਿੰਡ ਦੇ ਅੱਗੇ ਨਾ ਠਾਂਦਰ ਜਿਹੜੇ ਹੁੰਦੇ ਨਾ ਉਹ ਨੀ ਸੀ ਕਰਦੇ ਅੱਛਾ ਮੇਲੇ ਗਏ ਢਿੰਗ ਵਸਵਾ ਮੇਲੇ ਗਏ ਤਾਂ ਲੰਬੜ ਨਾਲ ਵਕੀਲਾ ਤੇ ਪੂਰੀ ਵਰਦੀ ਪਾ ਕੇ ਭੈਣ ਮੁੰਡੇ ਐਨ ਤਿਆਰ ਕੀਤੇ ਹੁੰਦੇ ਕੁੜੀ ਪੱਟਾਂ ਨੂੰ ਤੇਲ ਲਾ ਲੂ ਕੇ ਚਮਕਣਾ ਵਰਦੀ ਇੱਕ ਕਿਸਮ ਦੀ ਪਾਣੀ ਆ ਕੱਪੜੇ ਜਿਹੜੇ ਆ ਭੰਗੜੇ ਦੇ ਵੱਖਰੇ ਹੋਣੇ ਆ ਪੈਰਾਂ ਨੂੰ ਘੁੰਗਰੂ ਬੰਨੇ ਹੋਣੇ ਆ ਉਹ ਠਾਂਦਰ ਕਹਿੰਦਾ ਬਈ ਤੂੰ ਹੁਣ ਏਦਾਂ ਕਰ ਬਈ ਹੁਣ ਸਾਨੂੰ ਡੱਕ ਨੀ ਜੇ ਆਪਣੀ ਸੱਚਾਈ ਤੇ ਜਾ ਤੂੰ ਆਪਣਾ ਕੰਮ ਕਰ ਮੇਲੇ ਤੇ ਏਦਾਂ ਹੀ ਦੁਨੀਆ ਤੁਰੀ ਫਿਰਦੀ ਹੈ ਉਹ ਰੋਪ ਲਗਾ ਪਾਉਣ ਫਿਰ ਡਾਂਗਾ ਲੈ ਕੇ ਚੜ੍ਹੇ ਡਾਂਗ ਉਸਦੇ ਦੋ ਪੰਡਾਂ ਹੁੰਦੀਆਂ ਡਾਂਗਾਂ ਬੰਨੀਆਂ ਇੱਕ ਉੱਧਰ ਦੇ ਇੱਕ ਉੱਧਰ ਜੇ ਲੜਾਈ ਹੋ ਵੀ ਜਾਊਗੀ ਫਟੋ ਫਾਟੀ ਡਾਂਗਾ ਕੱਢੋ ਰੈਡੀ ਹੋ ਜਾਓ ਤੋ ਫਿਰ ਸਾਰਾ ਨਾ ਉਹ ਠਾਂਦਾ ਜਿਹੜਾ ਮੰਜੇ ਦੇ ਨਾਲ ਵੜਦਾ ਫਿਰੇ ਅੱਛਾ ਫਿਰ ਹੱਥ ਉੱਥੇ ਜੋੜ ਕੇ ਮਾਫ਼ ਕੀਤਾ ਉਹਨੇ ਕਹਿੰਦਾ ਵੀ ਨਹੀਂ ਭਾਈ ਗਲਤੀ ਹੋ ਗਈ ਮੇਰੀ ਜੋ ਮਰਜ਼ੀ ਕਰੋ ਸਾਡੇ ਪਿੰਡ ਦਾ ਜਿਹੜਾ ਇਹਨੇ ਭੰਗੜਾ ਸੀ ਇਹ ਡੱਕਦਾ ਹੀ ਕੋਈ ਨਹੀਂ ਸੀ ਹੁੰਦਾ ਪਤਾ ਜਿੰਦੇ ਵਾਲੇ ਆ ਗਏ ਆ ਇਹਨਾਂ ਨੂੰ ਕੁਛ ਨੀ ਕਹਿਣਾ ਪਏ ਭੰਗੜੇ ਟੀਮ ਸੀ ਕਦੀ ਆਪਣੀ ਸੰਭਾਲ ਸਿਆਲਕੋਟ ਸ਼ਹਿਰ ਗਏ ਸੀ
ਨਹੀਂ ਮੈਂ ਸ਼ਹਿਰ ਛੋਟੇ ਅਸੀਂ ਕਿੱਥੇ ਜਾਣਾ ਇਹ ਤਾਂ ਗੜੀ ਗੋਂਦਲ ਜਾਂਦੇ ਰਹੇ ਅਸੀਂ ਜਦੋਂ ਵਿਆਹ ਹੋਣਾ ਲੈ ਜਾਣਾ ਨਾਲ ਉਹਨਾਂ ਖੱਤਰੀਆਂ ਨੇ ਮਿਸ਼ਰੀ ਦਾ ਸ਼ਰਬਤ ਬਣਾਉਣਾ ਪੀਓ ਜੀ ਸਾਡਾ ਭਰਾ ਹੁੰਦਾ ਜੀ ਕਹਿੰਦਾ ਵੀ ਉਹ ਸ਼ਾਹ ਜੀ ਸ਼ਰਬਤ ਦਾ ਤੁਸੀਂ ਮਿਸ਼ਰੀ ਦਾ ਪਲਾਨ ਦਿਓ ਸਾਡੇ ਵੀ ਕਰਨਾ ਨਾਲੇ ਤੁਸੀਂ ਸਾਨੂੰ ਵੀ ਪਲਾਣਾ ਤਾਂ ਆਪ ਹੀ ਪੀ ਜਾਂਦੇ ਹੋ ਸਾਡੇ ਵੱਲੋਂ ਪੈਸੇ ਤਾਂ ਸਾਡੇ ਕੋਲੋਂ ਹੀ ਲੈਣੇ ਆ ਤੁਸੀਂ ਤੁਸੀਂ ਕੀ ਪਲਾਣਾ ਸਾਨੂੰ ਇੱਦਾਂ ਦੇ ਪਹਿਲੇ ਬੰਦੇ ਹੁੰਦੇ ਜੀ ਛੱਪੜ ਹੈ ਸੀ ਪਿੰਡ 'ਚ काली पीर दी जगह सी ओदा पग दे द्वारा नहीं सी आउंदी पग एडी मोटी पुरानी के जमाने दी सी ते पिपल ही बहुत बड़ा सी पिंड च स्कूल है सी मुसलमान उर्दू ही पढ़ानी होर की पढ़ाना किताब होनी स्लेट होनी फटी होनी बस सोच लो लिख लो फिर मिटा दो स्लेट के सवाल कड़ने मिटा दो होर कर लो बस ये काम जमातियां दे नाम चेते ने जमाती साढ़े जो पिंड के मुंडे वो ही जमाती सी हूँ जमातियां दे की नाम सी पिंड का मुंडा ही कोई नहीं रहा मेरे हाँ दा नाम की सी उन्होंने अच्छा साढ़े का मुंडा की नाम सी गंधर्व सिंह अच्छा जी होर वो भी बेचारा चल बसया अच्छा और एक ताऊ बसंत का मुड़ा ही ओदा का ओदा नाम था और कोई गोभी गोभी कहते हूँ जम्मू ही है वो सूबे पेंशन आ गया बाबू सी बाबू राम भूरी छज्जू अच्छा लफटैन दे सारे मुंडे कट्ठे ही पढ़ते होंगे सारे छज्जू नूं मेला लगता जी मुंडे सारे रल के जाते हैं अपने बापू नहीं नहीं असि बंदे स्याने नाल ही जांदे हुंदे उदो की हुंदा कि असि बेर हुंदे पिउंदी बेर खाण पीण बस बेर ए बाबे दे बेर दे बेर दवानी सेर आ जाओ जी किन्ने पैसे खर्चदे करो कोई लै आंदे दो पैसे तीन पैसे आना एदा ही होर की जाना जी मुकदे नहीं हुंदे इन्ने पैसे भी ओ नहीं मुकदे हां आने सेर तो बैर बिकते आने तो बेर किलो किन खाने हैं अच्छा वेला वो चंगा सी हूँ जे देखे हूँ चंगा हूँ एदा भी जो कम करने वाला आ खुशहाल जो नहीं कम करना वो दुखी है तो पहले तो कम करते तो ठीक ही पहले हूँ तुम कि टाइम कटिया उतो आके बहुत औखा सी उदो रुपया दिहाड़ी होंगी सी मकीरिया तक रेल जाती होंगी सी मकीरिया तक सिर्फ तो सड़की मकीरिया तक ही अगे बस इदा ही बुला नहीं पिया ही काम उदो सड़क लगी बन मकीरिया तो अगे अदो पुआरी सी बंदे पिंड कट्ठे होके जाने सवेरे जाना पांच छे बजे छुट्टी होनी एक रुपया मिलना चलो जी एक रुपये बड़ा जी मैनू कहंदे ओ ठेकेदार कहंदा भाई तू इहनू मुंडे नू भी लाया कर इत्थे रहन तंबू दे विच बह जाया करूगा जिहियां कैंतियां पड़ियां होंदियां टोकरियां बस जदों तुहानू छुट्टी होया करनी है तो इहनू नाल लै जाया करो चलो ठीक है जी चले जाना जाके बह जाना भाई कोई इतों टोकरी ने चौके लै जा गिनतियां ना लै जा कई लोग घर लै भी जाते जी चलो शामी मैं उन्होंने घर आ जाना मैनू अठ ने दिहाड़ी दी जी पंद्रह रुपये दिहाड़ी हाँ पंद्रह रुपये महीने के अच्छा जी एदा चौकीदारी करनी तो माई सर ने ता भी कहना लै मेरा पुत्र पंद्रह रुपये ले बड़े आ और पंद्रह हजार भी लाया ता भी कहना कुछ भी नहीं लिया तो पंद्रह हजार का आंदा की है चार जोड़े कपड़े सवाल से पंद्रह हजार लग जाता है हम चार पाँच सौ रुपया लेंदे कमीज पजामा सवाई बड़े औखे दिन कट्टे ने तो पहले तो ब्याह ही भैं दो चार पाँच सौ रुपये ना हो जाता हूँ सफदरपुर है सफदरपुर
ਇੱਥੇ ਘਰ ਲੋਕ ਜਿਹਨੂੰ ਆਏ ਤੁਸੀਂ ਕੱਚੇ ਸਨ ਸਾਰੇ ਘਰ ਸਾਰੇ ਕੱਚੇ ਪੱਕਾ ਨਹੀਂ ਸੀ ਕੋਈ ਮੈਂ ਕਿਤੇ ਵੀ ਪੱਕਾ ਨਹੀਂ ਸੀ ਸਭ ਕੱਚੇ ਮਕਾਨ ਸਾਰੇ ਪੱਕੇ ਹੋ ਗਏ ਪੱਕੇ ਲੋਕੀ ਬਣਾਏ ਜਾਂਦੇ ਆ ਹੁਣ ਲੋਕੀ ਕਮਾਈ ਕਰਦੇ ਕੋਈ ਬਾਹਰਲੇ ਮੁਲਕ ਕੋਈ ਅਮਰੀਕਾ ਕੋਈ ਜਪਾਨ ਕੋਈ ਆਸਟ੍ਰੇਲੀਆ ਕੋਈ ਕਿਤੇ ਕਿਤੇ ਪੈਸੇ ਕਮਾਉਂਦੇ ਆ ਸਾਰੀਆਂ ਬਿਲਡਿੰਗਾਂ ਕਿੱਦਾਂ ਬਣੀ ਏਦਾਂ ਹੀ ਬਣੀ ਆ ਜੀ ਜੀ ਜ਼ਿਮੀਂਦਾਰਾਂ ਕਰਕੇ ਥੋੜ੍ਹੀ ਏਡੀ ਏਡੀ ਬਿਲਡਿੰਗਾਂ ਬਣ ਸਕਦੀਆਂ ਅੱਛਾ ਜਿਹਨੂੰ ਇੱਥੇ ਪਿੰਡ 'ਚ ਆਏ ਅਤੇ ਜ਼ਮੀਨ ਆਸੇ ਪਾਸੇ ਕਿਹੋ ਜਿਹੀ ਸੀ ਜ਼ਮੀਨਾਂ ਤਾਂ ਇੱਦਾਂ ਦੀਆਂ ਹੁਣ ਪਾਣੀ ਪੂਣੀ ਲੱਗਦਾ ਖਾਦਾਂ ਪੈਂਦੀਆਂ ਹੁਣ ਤਾਂ ਫਸਲ ਹੀ ਬੜੀ ਹੁੰਦੀ ਆ ਉਦੋਂ ਨਹੀਂ ਸੀ ਇੰਨੀ ਹੁੰਦੀ ਲੈ ਲਾ ਉਹ ਇੱਕ ਕਿੱਲੇ 'ਚ ਨਹੀਂ ਇੰਨੇ ਦੇ ਪਿੰਡ 'ਚ ਭੈਣ ਦਾਣੇ ਨਹੀਂ ਹੁੰਦੇ ਆ ਅੱਛਾ ਕੁਛ ਸੋਕਾ ਹੀ ਹੁੰਦਾ ਸੀ ਇੱਥੇ ਕੀ ਹੁੰਦਾ ਕੋਈ ਨਹੀਂ ਮੁੰਡਾ ਪੈਂਤੀ ਤੀਹ ਪੈਂਤੀ ਕੁਇੰਟਲ ਤਾਂ ਮੁੰਜੀ ਨਿਕਲ ਜਾਂਦੀ ਹੈ ਇੱਥੇ ਕਿੱਲੇ ਦੀ ਅਤੇ ਪਹਿਲੇ ਕੁੜੀਏ ਸਾਰੇ ਖੂਹ ਵਾਹ ਵਾਹ ਕੇ ਇੰਨੇ ਦਾਣੇ ਨਹੀਂ ਬਣਦੇ ਸਾਰੇ ਪਿੰਡ ਦੇ ਹੁਣ ਦੇ ਕਿੱਲੇ ਹੀ ਨਿਕਲ ਜਾਂਦੇ ਆ ਹੁਣ ਇੰਨੀ ਮਿਹਨਤ ਵੀ ਨਹੀਂ ਹੈ ਪਹਿਲਾਂ ਮਾਰਿਆ ਢੱਗਿਆ ਜੋਬ ਨਾਲ ਪਿੱਛੇ ਝੋਟਿਆਂ ਦੀ ਕੁੱਟ ਕੁੱਟ ਕੇ ਵਾਹ ਵਾਹ ਕੇ ਥੱਕ ਜਾਣਾ ਹੁਣ ਭੈਣ ਟਰੈਕਟਰ ਨਾਲ ਵਾਹੋ ਮੋਟਰਾਂ ਛੱਡੋ ਪਾਣੀ ਦਿਓ ਕੋਈ ਤਕਲੀਫ ਹੀ ਨਹੀਂ ਕਣਕ ਮੁੰਜੀ ਵੱਢਣ ਵਾਲੀ ਮਸ਼ੀਨ ਆਈਆਂ ਨੇ ਆਈਆਂ ਨਾ ਵੱਢਦੀ ਬਸ ਤਕਲੀਫ ਹੀ ਕੋਈ ਨਹੀਂ ਹੈ ਮੰਡੀ ਪਿੰਡ ਬਣ ਗਈ ਹੈ ਸਕੂਲ ਬਾਰਿੰਗ ਦਾ ਪਿੰਡ ਬਣ ਗਿਆ ਹੁਣ ਕਹਿ ਤਕਲੀਫ ਆ ਡਾਕਖਾਨਾ ਇੱਥੇ ਆ ਸਾਰੀਆਂ ਸਹੂਲਤਾਂ ਹੋ ਗਈਆਂ ਸਾਰੀਆਂ ਸਹੂਲਤਾਂ ਹੋ ਗਈਆਂ ਪਿੰਡ ਚੇਤੇ ਆਉਂਦਾ ਪਿੰਡ ਤਾਂ ਚੇਤੇ ਆਉਂਦਾ ਜੀ ਆਉਂਦਾ ਕਿਉਂ ਨਹੀਂ ਪਿੰਡ ਆਈ ਚੇਤੇ ਆਉਂਦਾ ਘਰ ਘਰ ਘੁੰਮਦੇ ਰਹੇ ਆ ਖੇਡਦੇ ਰਹੇ ਆ ਅੱਛਾ ਜੀ ਘਰ ਘਰ ਖੇਡਣਾ ਉੱਧਰ ਟੱਪਣਾ ਨੱਚਣਾ ਕੀ ਕੀ ਖੇਡ ਖੇਡਦੇ ਸੀ ਖੇਡਦੇ ਉਦੋਂ ਕੌਬੀਆਂ ਨਾਲ ਵੀ ਖੇਡਦੇ ਹੁੰਦੇ ਸੀ ਫਿਰ ਖਰੋਟਾਂ ਨਾਲ ਵੀ ਖੇਡਣਾ ਖਰੋਟ ਪਾਓ ਪਏ ਚਾਰ ਚਾਰ ਪਾਓ ਪਏ ਸਿੱਟਣੇ ਫੋਨ ਨਾਲ ਚੱਲ ਪਏ ਤੂੰ ਜਿੱਤ ਗਿਆ ਕੋਈ ਗੱਲ ਨਹੀਂ ਫਿਰ ਇੱਕ ਹੋਰ ਮੈਦਾਨ ਦੇ ਵਿੱਚ ਗਾਤੀ ਕਰਨਾ ਗੋਲ ਜਿਹਾ ਉਹਨੂੰ ਕਹਿੰਦੇ ਕਿ ਹੈ ਪਾਸ਼ਾ ਪਾਸ਼ਾ ਨਹੀਂ ਪਾਸ਼ਾ ਗੇਂਦ ਸਿੱਟਣਾ ਖੱਡੇ ਹੀ ਪਾਉਣਾ ਅੱਛਾ ਤੇ ਦੋ ਬੰਦੇ ਹੋਣੇ ਖੜੇ ਤੇ ਵਿੱਚ ਨਹੀਂ ਪੈਣ ਦੇਣਾ ਇਹ ਤਾਂ ਨਹੀਂ ਖੇਡਾਂ ਸੀ ਹੋਰ ਵੀ ਸੀ ਛੋਟੀ ਛੋਟੀ ਖੇਡਾਂ ਹਾਂ ਚਾਹੇ ਖੇਡਦੇ ਨੇ ਸਵਾਰਾ ਸਵਾਰ ਕੇ ਹੇਲੀ ਉੱਪਰ ਏਦਾਂ ਖੇਡਣਾ ਮੁੰਡਿਆਂ ਨੇ ਕਈ ਨਿੱਕੇ ਨਿੱਕੇ ਨਾਂ ਆਇਆ ਸੀ ਹੁਣ ਕੀ ਚੇਤਾ ਰਹਿ ਗਿਆ ਸਾਨੂੰ ਵਧੀਆ ਪਿੰਡ ਸੀ ਵਧੀਆ ਆਪਣਾ ਸਾਰਾ ਪਿੰਡ ਸੀ ਵਧੀਆ ਸਾਰੇ ਆਪਣੇ ਕਬੱਡੀ ਵੀ ਖੇਡੀ ਆ ਕਬੱਡੀ ਅਸੀਂ ਤਾਂ ਕੀ ਖੇਡੀਆਂ ਆਏ ਨਹੀਂ ਕਿੰਨੇ ਗਏ ਪਰ ਸਾਡੇ ਪਿੰਡ ਦੇ ਬੰਦੇ ਕਬੱਡੀ ਖੇਡਦੇ ਸੀ ਛਾਲਾਂ ਮਾਰਦੇ ਸੀ ਬੁਗਦਰ ਚੁੱਕਦੇ ਸੀ ਮੁੰਗਲੀਆਂ ਫੇਰਦੇ ਸੀ ਪਿੰਡ ਏਦਾਂ ਥੋੜੀ ਸੀ ਬੜੇ ਤਗੜੇ ਬੰਦੇ ਤਗੜੇ ਬੰਦੇ ਸੀ ਤਗੜੇ ਬੰਦੇ ਸੀ ਮੁੰਡੇ ਭੈਣ ਤਗੜੇ ਹੋਰ ਵਧੀਆ ਸੀ ਕਿਹੋ ਜਿਹਾ ਲਿਬਾਸ ਹੁੰਦਾ ਸੀ ਪੱਗ ਬੰਨਦੇ ਸਨ ਹਾਂ ਬੁੱਢੇ ਦੇ ਪੱਗਾਂ ਬੰਨਦੇ ਸੀ ਮੁੰਡੇ ਦੇ ਮੁੱਛਾਂ ਵੀ ਰੱਖਦੇ ਸੀ ਕਈ ਦਾੜੀ ਵੀ ਰੱਖਦੇ ਸੀ ਕਈ ਰਿਵਾਜ਼ ਸੀ ਫੋਨ ਦਾ ਜਦੋਂ ਵਿਆਹ ਹੁੰਦਾ ਸੀ ਤੇ ਕਿੰਨੇ ਦਿਨ ਰਹਿੰਦੀ ਸੀ ਜੰਝ ਤਿੰਨ ਦਿਨ ਦੇ ਕੁੜੀ ਵਾਲਿਆਂ ਘਰ ਰਹਿੰਦੀ ਸੀ ਤੇ ਇੱਕ ਦੋ ਦਿਨ ਫਿਰ ਜਿਹੜੇ ਰਿਸ਼ਤੇਦਾਰ ਹੁੰਦੇ ਆ ਉਹਨਾਂ ਭਾਅ ਅੱਜ ਮੈਂ ਤੁਹਾਨੂੰ ਰੋਟੀ ਪਾਣੀ ਹੈ ਭਾਈ ਅੱਛਾ ਜੀ ਹਾਂ ਦੂਜੇ ਨੇ ਕਹਿਣਾ ਮੈਂ ਕੱਲ੍ਹ ਮੈਂ ਤੁਹਾਨੂੰ ਰੋਟੀ ਪਾਣੀ ਪੰਜ ਪੰਜ ਦਿਨ ਲੱਗ ਜਾਂਦੇ ਹੁੰਦੇ ਜੀ ਬਰਾਤ ਪੈਦਲ ਘੋੜਿਆਂ ਤੇ ਘੋੜਾ ਦਾ ਕੀ ਇੱਕ ਅੱਧੇ ਕੋਲ ਘੋੜਾ ਹੁੰਦਾ ਸੀ ਸਾਰਿਆਂ ਨੂੰ ਘੋੜੇ ਥੋੜੀ ਹੁੰਦੇ ਚਾਹੇ ਮੁੰਡਾ ਹੁੰਦਾ ਸੀ ਘੋੜੇ ਚੋਲਣਾ ਕਿਸੇ ਨੇ ਆਖੀ ਤੇ ਫਿਰ ਓਦਾਂ ਹੀ ਮਗਰ ਸਵੇਰੇ ਜਾਣਾ ਇਹ ਲਾਉਣੀ ਵਾਲੀ ਪਹੁੰਚਦੇ ਤੇ ਦੇਵਾ ਬਟਾਲਾ ਬੜੀ ਦੂਰੀ ਸਾਡੇ ਪਿੰਡੋਂ ਹਾਂ ਹਾਂ ਫਿਰ ਇੱਦਾਂ ਹੀ ਹੈ ਤਿੰਨ ਦਿਨ ਦੇ ਲੜਕੀਆਂ ਦੇ ਰੱਖਦੇ ਹਾਂਜੀ ਤੇ ਫਿਰ ਜਿਹੜੇ ਰਿਸ਼ਤੇਦਾਰਾਂ ਦੇ ਉਹਨਾਂ ਨੂੰ ਪਤਾ ਵੀ ਸਾਡਾ ਰਿਸ਼ਤੇਦਾਰ ਆਇਆ ਅਸੀਂ ਸੇਵਾ ਕਰਨੀ ਹੈ ਪਏ ਹੁੰਦਾ ਹੀ ਹੈ ਨਾ ਚਾਹ ਅੱਜ ਕੱਲ੍ਹ ਤਾਂ ਕਹਿ ਕੰਨੀ ਕਰਤਾਉਂਦੇ ਆ ਯਾਰ ਆ ਕੇ ਪਰਾਉਣਾ ਹੁਣ ਬੜਾ ਮੁਸ਼ਕਲ ਹੈ ਬਈ ਪਹਿਲੇ ਨੇ ਇਹ ਗੱਲ ਨਹੀਂ ਸਮਝ ਆਉਂਦੇ ਜੀ ਅੱਛਾ ਮੁਸਲਮਾਨਾਂ ਦੇ ਕਿਹੜੇ ਕਿਹੜੇ ਪਿੰਡ ਸਨ ਆਲੇ ਦੁਆਲੇ ਤੁਹਾਡੇ ਸਾਡੇ ਤਾਂ ਮੈਨੂੰ ਨਜਵਾਰ ਸੀ ਪਿੰਡੀ ਸੀ ਹੋਰ ਕਈ ਪਿੰਡ ਪਰ ਨਹੀਂ ਚੇਤਾ ਰਹਿੰਦਾ ਪਏ ਹੁਣ ਬਾਕੀ ਰਾਜਪੂਤਾਂ ਦੇ ਸਨ ਸਿੱਖ ਵੀ ਆ ਸਨ ਥੋੜੇ ਬਹੁਤ ਸਿੱਖ ਨਹੀਂ ਸਾਡੇ ਨਹੀਂ ਹੋਏ ਨਹੀਂ ਸਨ ਤੇ ਚੌਧਰੀ ਇਲਾਕੇ ਦਾ ਕਿਹੜਾ ਸੀ ਉੱਥੇ ਹੈ ਚੌਧਰੀ ਚੌਧਰੀ ਸਾਡੇ ਮੁਸਲਮਾਨ ਸੀ
ਨਹੀਂ ਸਾਡੇ ਪਿੰਡ ਕੋਈ ਮੁਸਲਮਾਨ ਨਹੀਂ ਚੌਧਰੀ ਕੋਈ ਚੌਧਰੀ ਨਹੀਂ ਆਸੇ ਪਾਸੇ ਪਿੰਡ ਅੱਗੇ ਪਿੱਛੇ ਉਹ ਪਿੰਡੀ ਸੀ ਪਿੰਡੀ ਦਾ ਸੀ ਪਿੰਡੀ ਦਾ ਸੀ ਫਿਰ ਹੋਰ ਕੋਈ ਯਾਦ ਪਾਕਿਸਤਾਨ ਦੇ ਪਿੰਡ ਦੀ ਹੋਰ ਹੋਰ ਕੀ ਯਾਦ ਦੱਸੀਏ ਭਾਈ ਏਦਾਂ ਜਿੱਦਾਂ ਮੈਂ ਏਦਾਂ ਮੁਸੀਬਤ ਦੇ ਨਿੱਕੇ ਨਿੱਕੇ ਮੁਸੀਬਤ ਚ ਹੀ ਤੁਰੇ ਆਏ ਆ ਤੇ ਮੁਸੀਬਤ ਹੀ ਦੇਖੀ ਹੁਣ ਆ ਕੇ ਸਭ ਸੌਖਾ ਹੋਇਆ ਹੁਣ ਤਾਂ ਠੀਕ ਮਹਾਰਾਜ ਕਿਰਪਾ ਆ ਹੁਣ ਤਾਂ ਠੀਕ ਹੀ ਆ ਚਲੋ ਠੀਕ ਹੈ ਜੀ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਸ਼ੁਕਰੀਆ ਜੀ ਮਹਾਰਾਜ ਤੇ ਇਸ ਤਰ੍ਹਾਂ ਤੁਹਾਡੀਆਂ ਸਾਰੀਆਂ ਗੱਲਾਂ ਕੈਚ ਕਰ ਰਹੇ ਹਾਂ ਆਹੋ ਤੇ ਲਾਇਆ ਨਾ ਕੈਚ ਕਰਨ